स्वागत है पीटीसी न्यूज विस्तार दर्शकों का, मैं हरप्रीत सिंह। तो देख रहे हो कि ईआई वार्स एंड केबल्स विचार तकरार एक अहम मुद्दे पर विचार चर्चा लैके हाजिर हुए हैं। मानसून सैशन जिहड़ा इजलास सीगा, बड़ियां आसां ते उम्मीदां सीगियां खास तौर पर किसान भाईचारे नूं कि शायद इस सैशन दे विच कोई साडी गलबात होएगी। लंबे समय तो किसान भाईचारा सड़कों पर बैठा है, धरने मार रहा है, भावें वह बरसात होवे, भावें धुप होवे, भावें ठंड होवे, सब कुछ अपने पिंडे ते हंडा रहा है। और बड़ी आस सी इस बार सैशन दे विच कि सदन दे विच शायद साडी कोई गल होएगी। विरोधी धिरां लगातार मंग करदियां रहियां कि किसानी मुद्दे ते गल कीती जावे, किसानी कानून जिहड़े बनाए हुए ने वो रद्द किए जाण, पर बदकिस्मती दे नाल उस मुद्दे ते कोई गल ही नहीं हुई ते सैशन अणमिथे समय दे लई मुलतवी कर दिता गया। और यह भी हैरानगी की गल है कि दो दिन पहला मुलतवी कर दिता गया, 13 अगस्त तक यह सैशन चलना सीगा, दो दिन पहला ही सैशन चुक दिता गया और अणमिथे समय दे लई मुलतवी कर दिता गया। किसान भाईचारा बड़े रोह विच है कि साड़ी बड़ी आस सी कि वार वार तुसी सदन का हवाला देंदे हो कि सदन की प्रवानगी दे विच एक कानून बनया, तो दोबारा जो सदन बुलाया गया जो मानसून सैशन चल रहा एक चंगा मौका सीगा कि इस मुद्दे पर दोबारा चर्चा होंगी, बहस होंगी, तो इस जड़े कानून ने इन्हों वापस किया जाता, पर अजिहा नहीं हो सकया। सरकार की की ऐसी मजबूरी सी कि दो दिन पहला ही सैशन खत्म करना पाया? सरकार की अजि की मजबूरी सी कि किसानी मुद्दे पर कोई गलबात ही नहीं हुई, वो कानूनों पर कोई चर्चा ही नहीं हुई, वार वार विरोधी धिर मंग कर दी रही पर कोई गलबात नहीं हुई। जदों एक वड्डा हिस्सा किसान भाईचारे का सड़कों पर है तो नहीं चाहिदा सीगा कि घट्टो घट प्रधानमंत्री साहब संबोधन करदे होया, भावें ना करना सी भावें हाँ करनी सी, घट्टो घट मुल्क नूं संबोधन करते कि इस मुद्दे पर सरकार की सोच रही है या इस मुद्दे पर सरकार की कह सकती है। जदों प्रधानमंत्री साहब यह कहते हैं कि एक फोन दूर ही हम है, जदों मर्जी मेरे नाल गलबात की जाए तो सदन दे विच गलबात क्यों ना की गई, एक वड्डा सवाल जरूर खड़ा होंदा है। साडे नाल खास मेहमान जुड़े हुए हैं इस पूरे मुद्दे पर गलबात करन दे लई, हरचरण सिंह बैद साहब सीनियर आगू ने श्रोमणी अकाली दल दे, रजिंदर भंडारी साहब सीनियर आगू ने पंजाब बीजेपी के, गुरविंदर सिंह बाली साहब बुलार ने पंजाब कांग्रेस के, रविंदर राजपुरा साहब बुलार ने आम आदमी पार्टी के, मनजीत सिंह राय साहब प्रधान ने BKU दुआबा के। बहुत बहुत स्वागत है सारे मेहमानों का। शुरुआत में मनजीत सिंह राय होर तो करांगा, एक किसान जड़ा बड़ा आसवन सीगा उनू उम्मीद सी कि शायद कोई चर्चा होवे, जदों भी सरकार दे उत्ते कोई दबाव हुंदा है, दबाव हुंदा है विरोधी तरां दा, जदों विरोधी तरां भी ये मंग करियां सी कि इस मुद्दे ते चर्चा होवे, जदों भी दबाव हुंदा है आम जनता दा, आम जनता दे विच किसान भाईचारा वड्डी गिणती दे विच है, किसान भाईचारे दे नाल नाल होर भी लोग ने जिहड़े आम लोग ने वह भी वड्डी गिणती दे विच सरकार नूं कह रहे हैं कि यह कानून वापस किए जाण, पर इन्हां सारियां चीज़ां नूं दरकिनार करदिआं होइआं सरकार ने चर्चा तक करनी जरूरी नहीं समझी, तो किन्नी कु आस ते उम्मीद रखदा किसान भाईचारा हुण सरकार तो। राय साहब सैशन चुक दिता गया, कोई चर्चा नहीं हुई, कोई गल नहीं हुई इस मुद्दे के उत्ते, तुहानू आस सीगी कि सैशन दे विच शायद कोई गलबात होवे, जे सैशन दे विच कोई गलबात ही नहीं हुई, प्रधानमंत्री साहब ने संबोधन तक नहीं किया इस मुद्दे नूं लैके, हुण तुहानू किन्नी कु आस है सरकार तो? देखो हरप्रीत जी, आस मन तो असी सदा ही रहने, साडी चुनी हुई सरकार है, पर सरकार नू अपने देश दे किसानां दी कोई परवाह नहीं, सरकार नू कोई हित नहीं देश दे लोकां दा, देश दे किसान दा, देश दे अन्नदाता दा, जिहड़ा 9 महीने वो चले ने जाके दिल्ली दे बॉर्डर ते बैठे हां, और साडे कोई लगभग 550 दे करीब किसान शहीद हो गए ने, सरकार बिलकुल अपनी बुलावा दियो, सदा दियो, लैटर लिखी थी जी। और उस तो बाद सरकार जी चुप्पी साध के बैठी है, सरकार नू लगता है कि थक हार के शायद चले जाएंगे पर जाने वाले नहीं, ये सरकार नू चलता करके जाएंगे, बेशक 2024 तक बहना पवे सरकार का भुलेखा कट के जावे, क्योंकि जे सरकार इस तरह करती है साडी चुनी हुई सरकार है आम लोगों की, जो आम रह बदल जाए सरकार बदल जानिया। मैं बहुत बार कहा कि किसी इंसान की जिद की उम्र तो वड्डी नहीं होती, सरकार की उम्र जी है 2024 है, वह इन्हों की जिद तो वड्डी नहीं हो सकती, फिर कोई गल नहीं, 2024 तक उड़ीकांगे, जब तक कि सरकार का भोग नहीं पा देंगे तब तक नहीं जा उतों बॉर्डर तो हिलांगे। ये सरकार ने हाले भी कोई संजीदगी ना विचार करना, हुण सदा देवे, असीं गल करने नूं तैयार हैं जी।
राय साहब मैं एक गल थोड़े तो जानना चाहना, केंद्रीय खेतीबाड़ी मंत्री होर का एक बार फिर तो बयान आता है, सैशन भी उन्होंने एक और बयान दिता सी कि इस मुद्दे पर गलबात करने के लिए असी तैयार हाँ, पर जिद तुसी फड़ी हुई है कि तुसी कानून रद्द करो। वो कहते हैं कि जिद छड़ के जो मर्जी आ जाए। विरोधी धिरों को भी उन्होंने तारद्या कहा कि विरोधी धिरां ते सियासत ना करन, विरोधी धिरों के हथकंडे ते आए हुए ने और विरोधी धिरां इन्हां नूं एक हथकंडा बना के अपना रही ने और किसानों अगे कर रही ने, इस करके साडा कामकाज नहीं चलन दे रही है सैशन का। नहीं जी नहीं, शर्त तो सरकार रखती जी, तोमर साहब ये पहला कह देंगे असं गलबात करने को तैयार हाँ पर कानून रिपील नहीं होंगे, तो शर्त तो रख देंगे ने, रिपील को छोड़ के तुसी आ सकते हो। शर्त तो हर बार सरकार वालों रखी गई है, साडे वालों कोई शर्त नहीं रखी गई। असी जिन्नी बारी पहला उन्होंने बुलाया उन्नी बार गए हैं और असी हुण भी आस रखते हैं, सानू जदों बुलाउणगे असी उदों जावांगे। पर सरकार ये गल छड्डे कि रिपील तो इलावा कोई गल नहीं होनी, रिपील करने ने, इस करके उन्होंने बैठ के चर्चा करो। अगे 11 बार चर्चा तो ना हुई है, जे को भुलेखा हो रहा भी कढ दिंदे असीं आके भाई सद लो सानू, पर तुसीं तां बुलाउण नूं तैयार नहीं। असीं तां दरवाजे ते बैठे हरप्रीत जी जाके, जे हुण दरवाजा खोलना एक असीं गलती नाल मालक बनाता घर का, कहिंदा मैं हुण गेट नहीं खोलना, बाहर बैठे रहो दरवाजे ते, ते नरेंद्र मोदी नूं असीं बना दिता अपने देश का घर का मालक, ते अज ओह कहिंदे असीं दरवाजा नहीं खोलना, तुसीं बैठे रहो दरवाजे ते, जे दरवाजा खोलणगे तां असीं जावांगे, सानूं बुलाउण। चलो चलो मैं एक मिनट वापस फिर गल करन, मैं वापस आना थोड़ा, जे कोई भुलेखा रहिंदा कढ देंगे। जी जी बैंस साहब तो एक रिएक्शन लईए, बाकी पार्टियां तो भी लैणे। बैंस साहब, लोकतंत्र की खूबसूरती यह होंदी है कि विरोधी धिरां दी भी गल सुनी जावे, विरोधी धिरां भी सवाल करदियां ने सरकार दे उत्ते, प्रैशर हुंदा है। जदों पहलां इह कहा जांदा सी कि विरोधी धिरां दे प्रैशर हेठ आ के सरकारां मंदियां ने गलबात करन लई तैयार हुंदियां ने, इह प्रैशर तो चौतरफा सीगा, किसानां दा भी सी, आम लोगों का भी सी, विरोधी धिरां दा भी प्रैशर सी, पर यह सारे प्रैशर नूं दरकिनार करके सरकार ने अपनी मर्जी की है। ये मतलब थोड़ा लगता है कि लोकतंत्र दे विच हैल्दी डिसीजन है कि इस मुद्दे ते गल नहीं करनी असी। हरप्रीत जी देखो, यह है कि दो गल्लां ने, एक तो जिहड़ी किसानी की गल है वह तो जिस तरह राय साहब ने गल की है, मेरा ख्याल तो खूबसूरती गल हो नहीं सकती, बड़ी स्पष्टता उन्होंने गल जी, और किसान शुरू तो गल जी अपनी कर रहे हैं बेहद स्पष्टता, और मैं समझता बेहद निम्रता नाल कर रहे हैं। जो बार बार देखो ना, उन्होंने बुलाया जाता, उन्होंने तो कदे ना नहीं की, हर बारी गए ने, कदे नहीं कहा कि असं गलबात करने नहीं तैयार नहीं गए। ये जिहड़ा सरकार का एटीट्यूड शुरू तो यह रहा, चलो वह तो एक अलग गल, लेकिन जी पार्लीमेंट की गल है, देखो पार्लीमेंट की जे देश की पार्लीमेंट जी है वह देश की गलों डिस्कस करने तैयार नहीं, तो डेमोक्रेसी का तो कोई मैना नहीं है, क्योंकि आप अपने देश को पार्लीमेंट्री डेमोक्रेसी कहने जी, कि पार्लीमेंट के उत्ते आधारित जी डेमोक्रेसी है। और पार्लीमेंट की होंगी है, जिस तरह एक पिंड की पंचायत जी, जी हूँ पिंड की पंचायत जी है वह पिंड के लोगों की गल ही करने तैयार ना हो तो पंचायत कदी पंचायत रह गई फिर, और उस पंचायत का जोड़ा मुखिया और देश का प्राइम मिनिस्टर जी, वह जिहड़ा देश का या पिंड का भखवा मुद्दा आ जिस उत्ते सारा पिंड नींदा हराम हुई ने, आके गल करन नूं तैयार ना होवे। तो मैं देखो जिवें मर्जी साडे च होर सौ नुक्स होणगे, पार्लीमेंट्री डेमोक्रेसी अपने देश दी विच कई कमियां हैगियां ने जी, लेकिन आ तां गल मैं कदे नहीं देखी है कि कोई कोई प्राइम मिनिस्टर, देखो साडे विरोधी ने, मैं इह नहीं इह जिहड़ी गल ठीक है उहनूं ठीक कहना चाहीदा, साडियां विरोधी पार्टियां ने सरकारां उत्थे रहियां ने, लेकिन आ गल मैं पहली वारी देख रहा कि देश का प्राइम मिनिस्टर देश के सब तो नंबर वन भखवे मुद्दे के उत्ते गल करने तैयार, गल करने तैयार नहीं, गल की करनी वो तो बाद की गल है, तुम गल करो तो सही, पहला बयान ही देने तैयार नहीं गए, हूँ इस तो वड्डी गल कि रह गई सी कि जी जो उत्ते प्राइम मिनिस्टर साहब ने आज गल करना, तो मैं समझता दिस इज मेकिंग पार्लीमेंट इररेलीवेंट, ये पार्लीमेंट की रेलीवेंस को खत्म करने वाली गल, और पार्लीमेंट की रेलीवेंस को खत्म करने का असल च मतलब है देश के लोक राज को खत्म करना। ठीक है, बड़ा रौला रप्पा रहा इस पूरे रौले रप्पे के लोगों को भी सुन के हैरानगी होगी, संविधान के 127वें सोध बिल समेत कुल 20 बिल पास कर दिए गए इस रौले रप्पे के बावजूद भी, थोड़े को बाकी सारिया चीज़ों के लिए समा हैगा, बाकी सारे बिल पास करन दे लई या सोध करन दे लई समा हैगा, पर इस मुद्दे पर गलबात करन दे लई समा नहीं हैगा, एक हैरान करन वाली गल जरूर हैगी। रविंदर, वाकई थोड़ा लगता है क्योंकि सरकार लगातार लॉजिक दी रही है कि जिहड़ा कानून बन गया, ये संविधान दे विच संसद विच एक कानून बनिया, फिर दोबारा इहदी चर्चा संसद विच क्यों की जाए, क्योंकि चर्चा तो बाद ही ये कानून बनिया, इहदी हुण जरूरत नहीं है चर्चा की। हरप्रीत जी, वैसे मैं चलो सारी गल्लां नूं साइड ते रखते हुए मैं एक गल जरूर कहनी चाहांगा, मैं भी इतिहास का स्टूडेंट रहा,
अनफॉर्चुनेटली बहुत सारे पीएम आए, देश ने चंगे पीएम भी देखे, बहुत माड़े पीएम भी देखे, पर मैं बड़ा कठोर शब्द है इन्ना बशर्म पीएम साडे मुल्क ने नहीं देखा। जेड़ा देखो सेंसिटिविटी हुंदी है एक एक इन्ना इन्ना अनसेंसिटिव पीएम, या तो इंटेंशनली है कि लोगों ने उन्होंने बिल्कुल साइडलाइन नहीं कर दो, उन्होंने गल सुननी है, उसका कारण भी है कि शायद उन्होंने तो उन्होंने उस तरीके की उम्मीद नहीं है भी असं उन्होंने मोबिलाइज कर सकते हैं किसी ना किसी तरीके भी, अजे इलैक्शन नेड़े नहीं है सानू, जदों जदों लखनऊ जाके इलैक्शन नू प्रभावित करन दी गल आंदी है तां फिर योगी भी एक कार्टून वो करदा है, कार्टून ट्वीट करदा भी उत्थे करा जाएगा, पर मामला जिहड़ा हैगा सिर्फ 22% कम होए ने। बिल्कुल बैल साहब ने बड़ी वधिया गल कीती है कि पूरे मुल्क की सब तो वड्डी पंचायत है जिथे लोगों की गल चलनी चाहिए, ये इन्नी अनसेंसिटिविटी का कारण जिहड़ा हैगा पीएम आप दस सकते हैं, जो कभी बोलते नहीं, कल इस बिल से नहीं, पैगासस का बहुत वड्डा वो सीगा, ये भी पूरे मुल्क की 70% आबादी नू प्रभावित करन वाली गल है, बहुत माड़ी गल है। मैं बहुत सख्त शब्दों की विरोधता करना, तो बीजेपी ने उससे बहुत कोई ठोस कदम चकना चाहिए। 17 बैठकों के सिर्फ 21 घंटे काम होया और करोड़ों रुपए का खर्चा आंदा है और करोड़ों लोगों की आसा तो उम्मीदा रहिंदिया ने कि जदों सैशन आएगा शायद इस मुद्दे पर गलबात होगी, कुछ होएगा, कुछ शायद सानू राहत मिलेगी। बीजेपी के बुलारे भी साडे नाल मौजूद ने, रजिंदर भंडारी साहब। भंडारी साहब, आम आदमी पार्टी वाले जिहड़े बुलारे ने उन्होंने बड़े सख्त लफ्ज वरते ने और अजिहे ही लफ्ज ने जिहड़े वो साडे किसान भाईचारे के लोग भी वरतते हैं, क्योंकि वह कहते हैं कि साड़ी जिहड़ी गलबात ही नहीं सुनते, साड़ी जिन्हां नूं परवाह ही नहीं हैगी है, फिर असी उन्होंने प्रधानमंत्री किवें कह सकते हैं? तुहानूं नहीं लगता कि यह सेंसिटिविटी खत्म हो गई है? जदों 500 तो वध किसान शहीद हो गए, घट्टो घट गल तां करिए, जदों एक सैशन बुला ही लिया उस सैशन दे विच चर्चा तां करिए, उन्हां दीआं मंगां जायज़ ने नजायज़ ने, मनणियां ने नहीं मनणियां, घट्टो घट गल तां करिए, उन्हां नूं भी होवे बॉर्डर ते बैठिआं नूं कि साड़ी गलबात चल रही है अंदर। देखो नवदीप जी जी, एक पासे किसान जथेबंदी है, उन्हां दी जिहड़ी एजिटेशन चल रही है, असीं पहले दिन तो यह गल दा कहा कि उन्हां दी एजिटेशन दे हक दा असीं सम्मान करदे हां, और मेरे घर भी एक दिन धरना ला के गए, मैं उस लई दित्ता भी उन्हां दा धरना लाना, उन्हां दा बोलना, साडे विचारां दे विरुद्ध कहना, डिफरेंस ऑफ ओपीनियन असीं उन्हां दा अधिकार है, उन्हां दा असीं सम्मान करदे हां, ਇਹਦੇ ਚ ਕੋਈ ਦੋ ਰਾਏ ਨਹੀਂ। ਰਹੀ ਗੱਲ ਵਿਰੋਧੀ ਧਿਰ ਦੀ, ਔਰ ਦੂਜੀ ਗੱਲ ਵੀ ਇਹ ਮੁੱਦਾ ਨਹੀਂ ਆਇਆ, ਦੇਖੋ ਜਾਂ ਤਾਂ ਇਨਫੋਰਮੇਸ਼ਨ ਨਹੀਂ ਹੈ ਜਾਂ ਕਮਿਊਨੀਕੇਸ਼ਨ ਗੈਪ ਹੈ। ਜਿਸ ਦਿਨ ਕੱਲ ਇੰਸਟੈਂਸ ਹੋਇਆ, ਪਹਿਲਾ ਜਿਹੜਾ ਆਪਣੇ ਵੈਂਕਈਆ ਜੀ ਨੇ ਸ਼ੁਰੂਆਤ ਕੀਤੀ ਬੋਲਣ ਦੀ, ਉਹਨਾਂ ਨੇ ਕਿਹਾ ਸੀਗਾ ਕਿ ਦਿਨ ਭਰ ਅਸੀਂ ਕਿਸਾਨੀ ਮੁੱਦਿਆਂ ਤੇ ਗੱਲਬਾਤ ਕਰਾਂਗੇ, ਉਹਨਾਂ ਦੇ ਉੱਤੇ ਜਿਹੜੇ ਕਾਨੂੰਨ ਵਾਲੇ ਆ ਉੱਤੇ ਚਰਚਾ ਕਰਾਂਗੇ। ਇਹ ਕਹਿਣਾ ਕਿ ਚਰਚਾ ਨਹੀਂ ਹੋਈ, ਚਰਚਾ ਹੋਣ ਦੇ ਉਹਨਾਂ ਨੇ ਤਾਂ ਕਹਿਤਾ ਵੀ ਚਰਚਾ ਕਰੋ, ਲੇਕਿਨ ਆਪਾਂ ਚਰਚਾ ਹੀ ਨਹੀਂ ਕਰਨੀ, ਦੇਖਿਆ ਵੀ ਹੁਣ ਚਰਚਾ ਹੋਣੀ ਹੈ, ਇਸ਼ੂ ਕੀ ਹੈ, ਲਓ ਮੈਨੂੰ ਤੁਸੀਂ ਹੁਣ ਛੱਡ ਜਾਓ ਜੀ ਜੀ ਜੀ, ਮੈਨੂੰ ਨਾ ਇੱਕ ਡਿਸਕਸ਼ਨ ਚ ਨਾ ਬੁਲਾਜੋ, ਤੁਸੀਂ ਇਕੱਲੇ ਨਾ ਆਪ ਅਕਾਲੀ ਦਲ ਤੇ ਕਾਂਗਰਸ ਨੂੰ ਬੁਲਾਜੋ, ਜੇ ਆਪਸ ਦੇ ਵਿੱਚ ਕਿਸਾਨਾਂ ਦੇ ਮਸਲੇ ਤੇ ਜੁਟਮ ਜੂਤ ਨਾ ਹੋਏ ਤਾਂ ਕਹੀਓ, ਕਿਉਂਕਿ ਇਹਨਾਂ ਦੀ ਇਹ ਹੈ ਕਿ ਅਸੀਂ ਬਾਜ਼ੀ ਕਰ ਲਈਏ, ਅਸੀਂ ਵੱਡੇ ਸ਼ਹੀਦ ਹੋ ਲਈਏ। ਭੰਡਾਰੀ ਸਾਹਿਬ, ਤੁਸੀਂ ਇਹਨਾਂ ਨੇ ਵਿਧਾਨ ਸਭਾ ਚ ਕੀ ਕੀਤਾ? ਤੁਸੀਂ ਆਪਣੀ ਤਾਂ ਦੱਸੋ ਨਾ ਸਫਾਈ, ਆਪਣੀ ਪਾਰਟੀ ਦੀ ਦੱਸੋ, ਛੱਡ ਦੋ ਇਹਨਾਂ ਨੂੰ, ਉਸ ਤੋਂ ਬਾਅਦ ਇੱਕ ਮੁੱਕਰ ਗਿਆ। ਚਲੋ ਤੁਸੀਂ ਕਿਸਾਨਾਂ ਦੀ, ਕਿਸਾਨਾਂ ਦਾ ਜਵਾਬ ਦੇ ਦਿਓ ਨਾ, ਮੈਂ ਕਿਹਾ ਪੋਲੀਟੀਕਲ ਪਾਰਟੀਆਂ ਨੂੰ ਛੱਡ ਦਿਓ, ਇੱਕ ਕਿਸਾਨ ਵੀ ਬੈਠਾ ਡਿਬੇਟ ਚ, ਕਿਸਾਨ ਦੀ ਗੱਲਾਂ ਦਾ ਜਵਾਬ ਦੇ ਦਿਓ। ਦੇਖੋ ਹਾਂ ਮੈਂ ਸਮਝਦਾ, ਦੇਖੋ ਭੰਡਾਰੀ ਸਾਹਿਬ ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਦਿਆ ਕਰੋ ਭੰਡਾਰੀ ਸਾਹਿਬ, ਕੁਝ ਮੰਤਰੀ ਵੀ ਕਹਿ ਰਹੀ, ਸਰਕਾਰ ਵੀ ਕਹਿ ਰਹੀ ਹੈ, ਯਾਰ ਦੇਖੋ ਏਦਾਂ ਬਾਰਾਂ ਵਾਰੀ ਗੱਲਬਾਤ ਕੀਤੀ ਹੈ, ਖੁੱਲੇ ਦਿਲ ਨਾਲ ਕੀਤੀ ਹੈ, ਹੋਰ ਵੀ ਕਰਨਾ ਚਾਹੁੰਦੇ ਹਾਂ, ਉਹ ਕੋਈ ਪ੍ਰਪੋਜ਼ਲ ਹੈ, ਜੇ 7 ਇਹਨਾਂ ਦੀਆਂ ਡਿਮਾਂਡਸ ਮੰਨੀਆਂ ਗਈਆਂ ਔਰ ਉਸ ਤੋਂ ਬਾਅਦ ਵੀ ਕੋਈ ਲੱਗਦਾ ਵੀ ਹੋਰ ਵੀ ਹੈ, ਉਹ ਵੀ ਮੰਨਣ ਨੂੰ ਸਰਕਾਰ ਤਿਆਰ ਹੈ। ਹਾਂ ਇਹ ਕਹਿੰਦੇ ਆ ਜੀ ਵਾਪਸ ਲੈ ਲਓ, ਇਹ ਸਰਕਾਰ ਨੇ ਆਪਣਾ ਮਨ ਪਹਿਲੇ ਦਿਨ ਤੋਂ ਕਹਿਤਾ ਕਿ ਅਸੀਂ ਇਹ ਪਾਸ ਕਰਾ ਚੁੱਕੇ ਹਾਂ, ਇਹ ਕੋਰਟ ਦੇ ਵਿੱਚ ਕੇਸ ਹੈ, ਅਜੇ ਤਾਂ ਇੰਪਲੀਮੈਂਟ ਨਹੀਂ ਹੋਇਆ, ਔਰ ਇਹ ਜਿਹੜੇ ਕਾਨੂੰਨ ਹੈ ਇਹ ਇੰਪਲੀਮੈਂਟੇਸ਼ਨ ਦੇ ਵਿੱਚ ਕੋਰਟ ਨੇ ਵੀ ਰੋਕਿਆ ਹੈ, ਅਸੀਂ ਵੀ ਕਹਿ ਚੁੱਕੇ ਹਾਂ ਕਿ 1.5 ਸਾਲ ਅਸੀਂ ਤਿਆਰ ਹਾਂ, ਗੱਲਬਾਤ ਕਰੋ, ਉਹ ਚ ਹੋਰ ਸਮੇਂ ਵੱਧ ਸਕਦਾ, ਹੋਰ ਕੋਈ ਤਰੀਕਾ ਨਿਕਲ ਸਕਦਾ, ਐਸੀ ਕੋਈ ਗੱਲ ਨਹੀਂ ਹੈ।
ਕਿ ਜਿੱਦਬਾਜ਼ੀ ਹੈ, ਲੇਕਿਨ ਆਪੋਜੀਸ਼ਨ ਦਾ ਜਿੱਥੇ ਤੱਕ ਰਵੱਈਆ ਨਾ ਜੀ ਜੀ ਜੀ, ਉਹ ਤਾਂ ਆਪਸ ਚ ਉਹ ਕਿੱਥੋਂ ਬਾਜਵਾ ਸਾਹਿਬ ਜੀ ਚੌਥੇ ਪਾੜੇ ਹੋ, ਹੁਣ ਸਿੱਧੂ ਔਰ ਕੈਪਟਨ ਦੀ ਲੜਾਈ ਹੋਈ, ਬਾਜਵਾ ਸਾਹਿਬ ਕਹਿੰਦੇ ਅਸੀਂ ਵੀ ਕੋਈ ਵਿੱਚੋਂ ਲੱਭ ਲਈਏ ਕੋਈ ਸਾਨੂੰ ਵੀ ਮਿਲ ਜਾਵੇ, ਉਹ ਮੇਜ ਤੇ ਚੜ ਪਏ, ਕਦੀ ਕਦੀ ਹੋਏ ਨੀ ਪਾਰਲੀਮੈਂਟ ਦੇ ਇਸ ਚੀਜ਼ 1984 ਦੇ ਕਤਲੇਆਮ ਹੋਏ ਆ, ਅਸੀਂ ਵੀ ਲੜੇ ਆ, ਅਸੀਂ ਵੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਨੂੰ ਬੁਰਾ ਭੁਲਾ ਗਿਆ, ਅੱਜ 36 ਸਾਲ ਬਾਅਦ ਸਿਫਰ ਕਰ ਦੋ, ਇਹਨਾਂ ਕਾਨੂੰਨਾਂ ਨੂੰ ਰੱਦ ਕਰਕੇ ਇਹਨਾਂ ਨੂੰ ਸਿਫਰ ਕਰ ਦੋ, ਤੁਹਾਨੂੰ ਲੱਗਦਾ ਕਿ ਇਹ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਨੇ ਕਿਸਾਨਾਂ ਦੇ ਸਿਰ ਦੇ ਉੱਤੇ, ਤਾਂ ਮੌਕਾ ਵੀ ਤਾਂ ਤੁਸੀਂ ਦਿੱਤਾ ਇਹਨਾਂ ਨੂੰ, ਇਹ ਸਾਰੀਆਂ ਪਾਰਟੀਆਂ ਤਾਂ ਕਿਸਾਨਾਂ ਦੇ ਨਾਲ ਖੜਨ ਦਾ ਦਾਅਵਾ ਕਰਦੀਆਂ ਨੇ, ਪਰ ਤੁਸੀਂ ਉਹਨਾਂ ਦੇ ਖਿਲਾਫ ਖੜੇ ਹੋ। ਉਹ ਗੱਲ ਇਹ ਹੈ ਮਾਈਲੇਜ ਇਹ ਨਾ, ਇੱਕ ਪਾਰਟੀ ਮਾਈਲੇਜ ਹੋਵੇ, ਇਹ ਤਾਂ ਇੱਕ ਦੂਜੇ ਨੂੰ ਸੁਣ ਮਾਰਨ ਨੂੰ ਤਿਆਰ ਹੋਏ ਨੇ। ਕਾਂਗਰਸ ਆਪ ਤੇ ਇਹਦੇ ਨਾਲ ਅਕਾਲੀ ਦਲ, ਦੇਖਿਓ ਕਿਸਾਨੀ ਮਸਲੇ ਤੇ ਪੰਜਾਬ ਦੇ ਇਲੈਕਸ਼ਨਾਂ ਚ ਹਰੇ ਕਹੂਗਾ ਮੈਂ ਚੈਂਪੀਅਨ ਹਾਂ, ਮੈਂ ਕੀਤਾ, ਜਦਕਿ ਇਹਨਾਂ ਨੇ 2006 ਚ 13 ਚ 17 ਚ ਇਹ ਬਿੱਲ ਪਾਸ ਕੀਤੇ ਪ੍ਰਾਈਵੇਟਾਈਜੇਸ਼ਨ ਦੇ ਨਾਲ ਕੰਟਰੈਕਟ ਫਾਰਮਿੰਗ ਦੇ, ਇੱਥੇ ਗੱਲਾਂ ਹੋਰ ਕਰਦੇ ਨੇ ਔਰ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ। ਚਲੋ ਮੈਂ ਇੱਕ ਮਿੰਟ ਆਇਆ, ਇੱਕ ਮਿੰਟ ਮੈਂ ਬਾਲੀ ਸਾਹਿਬ ਤੋਂ ਇੱਕ ਰਿਐਕਸ਼ਨ ਲੈ ਲਾਂ। ਭੰਡਾਰੀ ਸਾਹਿਬ, ਸਵਾਲ ਉੱਥੇ ਹੀ ਖੜਾ ਹੈ ਕਿ ਮੌਕਾ ਤਾਂ ਤੁਸੀਂ ਦੇ ਰਹੇ ਹੋ ਨਾ ਇਹਨਾਂ ਨੂੰ, ਮੈਂ ਫਿਰ ਦੁਬਾਰਾ ਉਹ ਦੁਹਰਾ ਦਿੰਦਾ ਕਿ ਪੋਲੀਟੀਕਲ ਪਾਰਟੀਆਂ, ਹਰ ਪੋਲੀਟੀਕਲ ਪਾਰਟੀ, ਇੱਕ ਮਿੰਟ ਰੁਕੋ ਨਾ, ਹਰ ਪੋਲੀਟੀਕਲ ਪਾਰਟੀ ਮੌਕਾ ਤਾਂ ਭਾਲਦੀ ਹੈ ਨਾ ਕਿ ਜਿਹੜੀ ਸੱਤਾਧਾਰੀ ਤੇ ਹੈਗੀ ਹੈ ਉਹਦੇ ਖਿਲਾਫ ਕੋਈ ਮੌਕਾ ਮਿਲੇ, ਮੌਕਾ ਤੁਸੀਂ ਦੇ ਰਹੇ ਹੋ। ਜੇ ਇਸ ਮੌਕੇ ਤੇ ਵੀ ਇਹ ਸਿਆਸਤ ਨਾ ਕਰਨ ਤੇ ਕੀ ਕਿਸਾਨ ਇਹਨਾਂ ਨੂੰ ਜੀਣ ਦੇਣਗੇ ਕਿ ਜਿਹੜੇ ਸਾਡੇ ਹੱਕ 'ਚ ਨਹੀਂ ਖੜਦੇ ਉਹ ਸਾਡੇ ਖਿਲਾਫ ਖੜਦੇ ਨੇ, ਫਿਰ ਉਹ ਜਿਵੇਂ ਤੁਹਾਡਾ ਵਿਰੋਧ ਹੋ ਰਿਹਾ ਫਿਰ ਇਹਨਾਂ ਪਾਰਟੀਆਂ ਦਾ ਵੀ ਵਿਰੋਧ ਹੋਏਗਾ। ਇੱਕ ਮਿੰਟ ਮੈਂ ਵਾਪਸ ਆਉਂਦਾ ਬਾਲੀ ਸਾਹਿਬ ਤੋਂ ਇੱਕ ਰਿਐਕਸ਼ਨ ਲੈ ਲਈਏ। ਬਾਲੀ ਸਾਹਿਬ, ਤੁਸੀਂ ਸੁਣ ਲਿਆ ਹੋਣਾ ਕਿ ਜਿਵੇਂ ਰਜਿੰਦਰ ਭੰਡਾਰੀ ਸਾਹਿਬ ਨੇ ਕਿਹਾ ਔਰ ਬਾਜਵਾ ਸਾਹਿਬ ਬਾਰੇ ਵੀ ਕਿਹਾ ਕਿ ਉਹ ਟੇਬਲ 'ਤੇ ਚੜ ਗਏ ਨੇ ਕਿਉਂਕਿ ਬਾਜਵਾ ਸਾਹਿਬ ਨੂੰ ਲੱਗ ਰਿਹਾ ਸੀਗਾ ਕਿ ਹੁਣ ਤਾਂ ਮੇਰੀ ਕੋਈ ਗੱਲਬਾਤ ਹੀ ਨਹੀਂ ਚੱਲ ਰਹੀ, ਬਾਜਵਾ ਸਾਹਿਬ ਨੂੰ ਕੋਈ ਪਛਾਣ ਹੀ ਨਹੀਂ ਰਿਹਾ, ਸਾਰੀ ਚਰਚਾ ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਅਮਰਿੰਦਰ ਦੀ ਹੋ ਰਹੀ ਹੈ, ਇਸ ਲਈ ਟੇਬਲ 'ਤੇ ਚੜ ਕੇ ਰੂਲ ਬੁੱਕ ਹੈ ਜਿਹੜੀ ਉਹ ਸੁੱਟ ਦਿਓ ਅਤੇ ਚਰਚਾ ਦਾ ਵਿਸ਼ਾ ਬਣ ਜਾਂਗੇ। ਭੰਡਾਰੀ ਸਾਹਿਬ ਇਹ ਕਹਿ ਰਹੇ ਨੇ। ਦੇਖੋ ਹਰਪ੍ਰੀਤ ਜੀ, ਗੱਲ ਇਹਨਾਂ ਕੋਲ ਕੋਈ ਹੈ ਨਹੀਂ, ਸਿੱਧੀ ਸਿੱਧੀ ਜੀ ਗੱਲ ਹੈ, ਇੱਧਰ ਉੱਧਰ ਦੀਆਂ ਗੱਲਾਂ ਕਰਕੇ ਡਿਬੇਟ ਦਾ ਟਾਈਮ ਖਰਾਬ ਕਰਨਾ ਚਾਹੁੰਦੇ ਨੇ। ਦੋਸ਼ੀ ਨੇ ਅਤੇ ਦੋਸ਼ੀ ਰਹਿਣਗੇ। ਇਹ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਤੋਂ ਪਹਿਲੇ ਇਹਨਾਂ ਨੇ ਪਾਰਲੀਮੈਂਟ ਖਤਮ ਕਰਤੀ, ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੱਡਾ ਵੱਡਾ ਇਹਨਾਂ ਨੇ ਗੁਨਾਹ ਕੀਤਾ ਹਿੰਦੁਸਤਾਨ 'ਚ। ਅੱਜ 600 ਬੰਦਾ ਹਫ਼ਤੇ ਸ਼ਹੀਦ ਹੋ ਗਿਆ। ਕੱਲ੍ਹ ਮੇਰੇ ਨਾਲ ਇਹ ਡਿਬੇਟ 'ਤੇ ਸੀ ਕਿਤੇ, ਅਤੇ ਮੈਨੂੰ ਇਹ ਕਹਿ ਰਹੇ ਸੀ ਜੀ ਪੰਜਾਬ ਦੀ ਗੱਲ ਕਰੋ। ਭੰਡਾਰੀ ਸਾਹਿਬ, ਅੱਜ ਮੈਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਔਰ ਹਿੰਦੁਸਤਾਨ ਦੀ ਗੱਲ ਕਿਉਂ ਨਾ ਕਰਾਂ? ਅੱਜ ਤੁਹਾਡੇ ਕੋਲ ਜਵਾਬ ਹੈਗਾ ਹਿੰਦੁਸਤਾਨ ਬਾਰੇ, ਬਾਰਡਰ 'ਤੇ ਜੋ ਲੋਕ ਬੈਠੇ ਨੇ। ਤੁਸੀਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰਦੇ ਹੋ, ਆਪਣੀ ਕੜਵਾੜ ਕੱਢਦੇ ਹੋ ਅੰਦਰੋਂ। ਨਵਜੋਤ ਸਿੰਘ ਸਿੱਧੂ ਪੰਜਾਬ ਦਾ ਪ੍ਰਧਾਨ ਬਣ ਗਿਆ ਅਤੇ ਅਮਰਿੰਦਰ ਸਿੰਘ ਪੰਜਾਬ ਦਾ ਮੁੱਖ ਮੰਤਰੀ ਹੈ, ਤੁਹਾਡੇ ਪੱਲੇ ਹੈ ਕੀ ਇਹ ਤਾਂ ਦੱਸੋ? ਇਹ ਤਾਂ ਬੜੇ ਇਹਨਾਂ ਦੀ ਬੜੀ ਮਿਹਰਬਾਨੀ ਹੈ ਇਹਨਾਂ ਦੀ PTC ਦੀ ਕਿ ਤੁਹਾਨੂੰ ਬਿਠਾ ਲੈਂਦੇ ਨੇ ਇੱਥੇ। 3 ਸੀਟਾਂ ਦੇ ਤੁਸੀਂ ਮਾਲਕ ਹੋ, ਪੱਲੇ ਤੁਹਾਡੇ ਹੈ ਕੋਈ ਨਹੀਂ, ਸੰਗਠਨ ਤੁਹਾਡਾ ਹੈ ਕੋਈ ਨਹੀਂ, ਸੀਟ ਤੁਹਾਡੀ ਹੈ ਕੋਈ ਨਹੀਂ, 3 ਸੀਟਾਂ ਦੇ ਮਾਲਕ ਹੋ। ਗੱਲਾਂ ਤੁਸੀਂ ਕਰਦੇ ਹੋ ਕਿਸਾਨਾਂ ਦੀਆਂ, ਕੀ ਇਹ ਤੁਸੀਂ ਮੈਨੂੰ ਦੱਸੋ? 500 ਕਿਸਾਨ, 600 ਕਿਸਾਨ ਅੱਜ ਸ਼ਹੀਦ ਹੋ ਗਿਆ, ਕੀ ਕੀਤਾ ਤੁਸੀਂ ਕਿਸਾਨਾਂ ਵਾਸਤੇ? ਦੱਸ ਦਿਓ, ਹੈ ਤੁਹਾਡੇ ਕੋਲ ਕੋਈ ਜਵਾਬ? ਕੋਈ ਜਵਾਬ ਤੁਹਾਡੇ ਕੋਲ ਨਹੀਂ ਹੈਗਾ ਕਿਸਾਨਾਂ ਦੇ ਪ੍ਰਤੀ। ਔਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਅੱਜ ਗੱਲ ਵੀ ਨਾ ਕਰਨ ਪਾਰਲੀਮੈਂਟ ਦੇ ਵਿੱਚ, ਤਾਂ ਤੁਸੀਂ ਕਹਿੰਦੇ ਹੋ ਜਿਹੜੇ ਪਾਰਲੀਮੈਂਟ ਦੇ ਵਿੱਚ ਇੰਨਾ ਪੈਸਾ ਖਰਚ ਹੋ ਗਿਆ, ਇਹ ਖਰਚ ਹੋ ਗਿਆ ਓਪੋਜੀਸ਼ਨ ਨੇ। ਯਾਦ ਕਰਾਵਾਂ ਮਾਨਯੋਗ ਸਵਰਗੀ ਸ਼੍ਰੀ ਜੇਟਲੀ ਸਾਹਿਬ ਦੀ ਗੱਲ, ਜਦੋਂ ਨੋਟਾਂ ਦੇ ਬੰਡਲ ਲੈ ਕੇ ਅੰਦਰ ਆ ਗਏ ਸੀ, ਤੁਸੀਂ ਪਾਰਲੀਮੈਂਟ ਚੱਲਣ ਦਿੱਤੀ ਸੀ ਉਦੋਂ? ਤੁਸੀਂ ਆਪਣੀਆਂ ਗੱਲਾਂ ਯਾਦ ਰੱਖਿਆ ਕਰੋ ਕਿ ਤੁਸੀਂ ਕੀ ਕੀਤਾ ਹੈਗਾ ਉਦੋਂ। ਇਸ ਕਰਕੇ ਲੁਪੜੀਆਂ ਚੁਪੜੀਆਂ ਗੱਲਾਂ ਕਰਨੀਆਂ ਬੰਦ ਕਰੋ, ਤੁਹਾਡੇ ਪੱਲੇ ਕੁਛ ਨਹੀਂ ਰਿਹਾ ਹੈਗਾ ਹਿੰਦੁਸਤਾਨ ਦੇ ਕਿਸਾਨਾਂ ਨਾਲ, ਚਾਹੇ UP ਦੇ ਹੋਣ, ਚਾਹੇ ਹਰਿਆਣਾ ਦੇ ਹੋਣ, ਚਾਹੇ ਪੰਜਾਬ ਦੇ ਹੋਣ। ਤੁਸੀਂ ਕਿਸਾਨਾਂ ਦੀ ਜੋ ਹਾਲ ਕੀਤੀ ਹੈ, ਆਉਣ ਵਾਲੇ ਸਮੇਂ 'ਚ ਵੀ ਕਦੀ ਕੋਈ ਨਹੀਂ। ਠੀਕ ਹੈ, ਇੱਕ ਮਿੰਟ ਆਇਆ, ਮੈਂ ਇੱਕ ਮਿੰਟ ਮਨਜੀਤ ਸਿੰਘ ਰਾਏ ਤੋਂ ਰੈਕਸ਼ਨ ਲਵਾਂ, ਫਿਰ ਬੈਂਸ ਸਾਹਿਬ ਤੋਂ ਲਵਾਂ। ਇੱਕ ਮਿੰਟ ਆਇਆ ਰਾਏ ਸਾਹਿਬ ਤੁਹਾਡੇ ਸਾਹਮਣੇ ਇਹ ਕਹਿ ਰਹੇ ਨੇ, ਮੈਂ ਇਹੀ ਕਾਰਨ ਹੈ ਮੈਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਪਰਹੇਜ਼ ਕਰ ਰਹੀਆਂ ਨੇ ਕਿ ਪੋਲੀਟੀਕਲ ਪਾਰਟੀਆਂ ਦੂਰ ਰਹਿਣ, ਪਰ ਪੋਲੀਟੀਕਲ ਪਾਰਟੀਆਂ ਨੂੰ ਕੋਈ ਮਨਾ ਤਾਂ ਨਹੀਂ ਕਰ ਸਕਦਾ ਕਿ ਕਿਸਾਨਾਂ ਦੀ ਹਮਾਇਤ ਨਾ ਕਰੋ। BJP ਨੂੰ ਇਸ ਗੱਲ 'ਤੇ ਵੀ ਇਤਰਾਜ਼ ਹੈ ਕਿ ਕਿਸਾਨਾਂ ਦੀ ਹਮਾਇਤ ਕਿਉਂ ਕੀਤੀ ਜਾਂਦੀ ਹੈ। ਇਹ ਕਹਿ ਰਹੇ ਨੇ ਕਿ ਆਪਣੀ ਸਿਆਸਤ ਚਮਕਾਉਣ ਲਈ ਕਰ ਰਹੇ, ਇਹ ਕੋਈ ਦਿਲੀ ਹਮਾਇਤ ਨਹੀਂ ਹੈਗੀ ਕਿਸਾਨਾਂ ਨਾਲ, ਇਹ ਸਿਰਫ ਅਤੇ ਸਿਰਫ ਆਪਣੀ ਸਿਆਸਤ ਕਰਨਾ ਚਾਹੁੰਦੇ ਨੇ। ਰਾਏ ਸਾਹਿਬ, ਮੈਂ ਥੋੜ੍ਹਾ
ਜਾਂ ਪੋਲੀਟੀਕਲ ਸਵਾਲ ਵੀ ਤੁਹਾਡੇ ਤੋਂ ਪੁੱਛ ਹੀ ਲੈਣਾ ਕਿ ਵਾਕਈ ਤੁਹਾਨੂੰ ਲੱਗਦਾ ਕਿ ਇਸ ਮੁੱਦੇ ਦੇ ਉੱਤੇ ਕਿਸਾਨੀ ਮੁੱਦੇ ਦੇ ਉੱਤੇ ਜਿਵੇਂ ਅੱਜ ਤੁਸੀਂ ਵਿਰੋਧ ਪ੍ਰਦਰਸ਼ਨ ਬੀਜੇਪੀ ਦਾ ਕਰ ਰਹੇ ਹੋ ਜੇ ਇਹ ਪੋਲੀਟੀਕਲ ਪਾਰਟੀਆਂ ਕਿਸਾਨੀ ਹੱਕਾਂ ਤੇ ਹਿੱਤਾਂ ਦੇ ਵਿੱਚ ਨਹੀਂ ਖੜਦੀਆਂ ਕੱਲ ਨੂੰ ਧਰਨੇ ਇਹਨਾਂ ਦੇ ਘਰਾਂ ਦੇ ਬਾਹਰ ਨਹੀਂ ਲੱਗਣਗੇ ਫਿਰ ਬਿਲਕੁਲ ਹਰਪ੍ਰੀਤ ਜੀ ਅਸੀਂ ਵਿਪ ਜਾਰੀ ਕੀਤੀ ਹੈ ਊਂ ਨਹੀਂ ਕਰਦੇ ਇਹ ਜਿਹੜੇ ਪੋਲੀਟੀਕਲ ਬਾਕੀ ਧਿਰਾਂ ਨੇ ਆਪੋਜੀਸ਼ਨ ਦੀਆਂ ਉਹਨਾਂ ਨੂੰ ਵਿਪ ਜਾਰੀ ਕੀਤੀ ਹੈ ਕਿ ਤੁਸੀਂ ਜਾ ਕੇ ਉੱਥੇ ਸਾਡੀ ਗੱਲ ਕਰੋ ਜੇ ਨਹੀਂ ਕਰੋਗੇ ਤਾਂ ਤੁਹਾਡਾ ਵੀ ਬੀਜੇਪੀ ਵਾਲਾ ਹਾਲ ਕਰਾਂਗੇ ਬਿਲਕੁਲ ਪਿੰਡਾਂ 'ਚ ਨਹੀਂ ਵੰਡ ਦੇਵਾਂਗੇ ਬਿਲਕੁਲ ਨਹੀਂ ਤੁਹਾਨੂੰ ਆਪਣੇ ਨਗਰਾਂ ਸ਼ਹਿਰਾਂ 'ਚ ਆਉਣ ਦੇਵਾਂਗੇ ਸੋ ਇਸ ਕਰਕੇ ਜੇ ਕੋਈ ਅੱਜ ਗੱਲ ਕਰਦਾ ਕਿਸਾਨੀ ਦੀ ਤਾਂ ਇਹ ਕਿਉਂ ਕਹਿੰਦੇ ਨੇ ਕਿਉਂਕਿ ਸਾਰੇ ਦੇਸ਼ ਦੇ ਨਾਗਰਿਕ ਨਹੀਂ ਕਿਸਾਨ ਇਸ ਦੇਸ਼ ਦਾ ਨਾਗਰਿਕ ਨਹੀਂ ਇਸ ਕਰਕੇ ਇਹ ਸਗੋਂ ਮੈਂ ਤਾਂ ਕਹੂੰਗਾ ਭੰਡਾਰੀ ਸਾਹਿਬ ਇਹ ਇਹਨਾਂ ਨੂੰ ਕਿਰਪਾ ਕਰੋ ਤੁਸੀਂ ਬੀਜੇਪੀ ਵਾਲੇ ਪੰਜਾਬ ਵਾਲੇ ਹਾਲੇ ਵੀ ਕਿਰਪਾ ਕਰੋ ਸਾਰੇ ਇਕੱਠੇ ਹੋ ਕੇ ਤੁਸੀਂ ਵੀ ਕਿਸਾਨਾਂ ਦੇ ਪੱਖ 'ਚ ਖੜੋ ਤੁਸੀਂ ਵੀ ਜਾਓ ਕਿ ਅਸੀਂ ਪੰਜਾਬ ਦੇ ਵਿੱਚ ਅਸੀਂ ਵੀ ਘਰਾਂ 'ਚ ਜਾਣਾ ਸਾਡਾ ਭਾਈਚਾਰਾ ਖਤਮ ਹੋ ਰਿਹਾ ਔਰ ਇੱਥੇ ਤੁਹਾਡਾ ਸਮਾਜਿਕ ਬਹਿਸ਼ਕਾਰ ਕਰਤਾ ਲੋਕਾਂ ਨੇ ਇਹ ਜਾ ਕੇ ਗੱਲ ਕਰੋ ਉੱਥੇ ਇੱਕ ਇਹ ਕਹਿੰਦੇ ਨੇ ਭੰਡਾਰੀ ਸਾਹਿਬ ਨੇ ਹੁਣੇ ਪਹਿਲਾਂ ਕਿਹਾ ਕਿ ਡੇਢ ਸਾਲ ਦੀ ਗੱਲ ਕੀਤੀ 14 ਮਹੀਨੇ ਤੇ ਹੋ ਗਏ ਨੇ 5 ਜੂਨ ਤੋਂ ਹੀ ਅਸੀਂ ਅੰਦੋਲਨ ਦੇ ਵਿੱਚ ਜਿਸ ਦਿਨ ਦੇ ਕਾਨੂੰਨ ਆਏ ਉਸ ਦਿਨ ਤੋਂ ਹੀ ਵਿਚਾਰ ਕਰਕੇ ਅੰਦੋਲਨ 'ਚ ਆ ਤੇ 14 ਮਹੀਨੇ ਹੋ ਗਏ ਮਹੀਨੇ ਰਹਿ ਗਏ 4 ਹੋਰ ਡੇਢ ਸਾਲ ਲਈ ਚਲੋ 4 ਮਹੀਨੇ ਹੋਰ ਬਹਿ ਲੈਂਦੇ ਆ ਫਿਰ ਦੱਸੋ ਕੀ ਕਰਨਾ ਇਸ ਕਰਕੇ ਇਹ ਗੱਲ ਜਿਹੜੀ ਭੰਡਾਰੀ ਸਾਹਿਬ ਕਰ ਰਹੇ ਨੇ ਜਾਂ ਜਿਹੜੀ ਬੀਜੇਪੀ ਗੱਲ ਕਰ ਰਹੀ ਹੈ ਕਿ ਜੀ ਇਹ ਪੋਲੀਟੀਕਲ ਲੋਕ ਨੇ ਇਹ ਫਾਇਦਾ ਲੈਣਾ ਚਾਹੁੰਦੇ ਨੇ 22 ਦੇ ਵਿੱਚ ਤੁਸੀਂ ਨਹੀਂ ਲੈਣਾ ਚਾਹੁੰਦੇ ਫਾਇਦਾ ਤੁਸੀਂ ਨਹੀਂ ਅੱਗੇ ਫਾਇਦੇ ਲਏ ਤੁਸੀਂ ਝੂਠ ਬੋਲ ਕੇ ਸੱਤਾ ਹਾਸਲ ਕੀਤੀ ਤੁਸੀਂ ਲੋਕਾਂ ਨੂੰ ਕਿਹਾ 15-15 ਲੱਖ ਆਊ ਤੁਸੀਂ ਕਿਹਾ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ ਤੁਸੀਂ ਕਿਸਾਨਾਂ ਦੀਆਂ ਗੱਲਾਂ ਕਰਕੇ ਕਿਸਾਨਾਂ ਨੂੰ ਭਰਮਾ ਲਿਆ ਝੂਠ ਬੋਲ ਕੇ ਸੱਤਾ 'ਚ ਆ ਗਏ ਕਿ ਹੁਣ ਤੁਸੀਂ ਗਾਹਾਂ ਹੁਣ ਦੇਖ ਲਿਓ ਆਇਓ ਫਿਰ ਤੁਹਾਨੂੰ ਹੁਣ ਪਿੰਡਾਂ 'ਚ ਲੋਕ ਦੱਸਣਗੇ ਵੀ ਕਿਵੇਂ ਇੱਦਾਂ ਹੀ ਹੋਣਾ ਯੂਪੀ 'ਚ ਇੱਦਾਂ ਹੀ ਹਰਿਆਣੇ 'ਚ ਇੱਦਾਂ ਹੀ ਉੱਤਰਾਖੰਡ ਤੁਸੀਂ ਮੰਨੋਗੇ ਕਿ ਉੱਥੇ ਤਾਮਿਲਨਾਡੂ ਤੋਂ ਕਰਨਾਟਕ ਤੋਂ ਕੇਰਲਾ ਤੋਂ ਉੱਥੇ ਸੰਗਤ ਆ ਕੇ ਬੈਠੀ ਆ ਬਾਰਡਰਾਂ ਤੇ ਇਹ ਪੂਰੇ ਦੇਸ਼ ਦਾ ਅੰਦੋਲਨ ਹੈ ਹਾਲੇ ਵੀ ਜਾਗ ਜੋ ਇਸ ਕਰਕੇ ਇਹ ਜੇਕਰ ਕੋਈ ਬੋਲੇ ਨੇ ਆਪੋਜੀਸ਼ਨ ਦੇ MP ਉਹ ਸਾਡੀ ਵਿਪ ਜਾਰੀ ਕੀਤੀ ਹੋਈ ਸੀ ਤਾਂ ਬੋਲੇ ਨੇ ਠੀਕ ਹੈ ਮੈਂ ਇੱਕ ਮਿੰਟ ਵਾਪਸ ਆ ਗਿਆ ਬੈਂਸ ਸਾਹਿਬ ਤੋਂ ਇੱਕ ਰਿਐਕਸ਼ਨ ਲਈਏ ਫਿਰ ਮੈਂ ਅੱਗੇ ਵੱਧਾ ਰਵਿੰਦਰ ਹੋਰਾਂ ਕੋਲ ਬੈਂਸ ਸਾਹਿਬ ਜਿਵੇਂ ਬੀਜੇਪੀ ਵਾਲੇ ਕਹਿ ਰਹੇ ਬੀਜੇਪੀ ਲਗਾਤਾਰ ਇਸ ਗੱਲ ਨੂੰ ਕਹਿ ਰਹੀ ਹੈ ਪੂਰੇ ਦੇਸ਼ ਦੇ ਵਿੱਚ ਇਹ ਗੱਲ ਫੈਲਾ ਰਹੀ ਹੈ ਕਿ ਜਿੰਨੇ ਵੀ ਕਿਸਾਨ ਨੇ ਜਾਂ ਕਿਸਾਨਾਂ ਦੇ ਨਾਲ ਜਿਹੜੀਆਂ ਪੋਲੀਟੀਕਲ ਪਾਰਟੀਆਂ ਖੜੀਆਂ ਨੇ ਇਹ ਪੋਲੀਟੀਕਲ ਪਾਰਟੀਆਂ ਵੱਲੋਂ ਹੀ ਖੜੇ ਕੀਤੇ ਹੋਏ ਕਿਸਾਨ ਨੇ ਜਾਂ ਪੋਲੀਟੀਕਲ ਪਾਰਟੀਆਂ ਇਹਦਾ ਫਾਇਦਾ ਲੈਣਾ ਚਾਹੁੰਦੀਆਂ ਨੇ ਇਹ ਅਕਸਰ ਹੀ ਹੁੰਦਾ ਕਿ ਜਿਹੜੀ ਗੱਲ ਤੁਹਾਨੂੰ ਸੂਟ ਕਰਦੀ ਹੋਵੇ ਜਿਹੜੀ ਗੱਲ ਤੁਹਾਡੀ ਵੋਟਾਂ ਦੇ ਵਿੱਚ ਤਬਦੀਲ ਹੁੰਦੀ ਹੋਵੇ ਉਹਦਾ ਪੋਲੀਟੀਕਲ ਪਾਰਟੀਆਂ ਫਾਇਦਾ ਚੁੱਕਦੀਆਂ ਨੇ ਪਰ ਤੁਹਾਨੂੰ ਨਹੀਂ ਲੱਗਦਾ ਇਹ ਮੁੱਦਾ ਸ਼ਾਇਦ ਵੋਟਾਂ ਤੋਂ ਉੱਪਰ ਹੈ ਇਹ ਮੁੱਦਾ ਜਿਹੜਾ ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਕਿਸਾਨ ਭਾਈਚਾਰੇ ਦਾ ਕਿਸਾਨ ਅੰਦੋਲਨ ਕਿੱਧਰ ਵੱਲ ਨੂੰ ਜਾਏਗਾ ਪੰਜਾਬ ਦੀ ਇਲੈਕਸ਼ਨ ਸਿਰ ਤੇ ਖੜੀ ਹੈ ਜੇ ਇਹ ਨਿਪਟਦਾ ਤਾਂ ਵੀ ਜੇ ਨਹੀਂ ਨਿਪਟਦਾ ਤਾਂ ਵੀ ਇਹ ਵੋਟਾਂ ਦੇ ਵਿੱਚ ਤਬਦੀਲ ਹੋਏਗਾ ਕਿ ਨਹੀਂ ਹੋਏਗਾ ਇਹ ਫਿਰ ਕਿਸਾਨਾਂ ਦਾ ਸਾਥ ਦੇਣਾ ਇੱਕ ਮਜਬੂਰੀ ਹੈ ਜਾਂ ਜ਼ਰੂਰੀ ਹੈ ਦੇਖੋ ਜਿਹੜੀ ਆਪਾਂ ਕੁਛ ਗੱਲਾਂ ਮੈਂ ਇੱਥੇ ਕਰਨਾ ਨਹੀਂ ਚਾਹੁੰਦਾ ਹੈਗਾ ਬਿਕੋਜ਼ ਇੱਕ ਨਵੀਂ ਕਿਸਮ ਦੀ ਬਹਿਸ ਸ਼ੁਰੂ ਹੋ ਜਾਂਦੀ ਹੈ ਜਦਕਿ ਆਪਾਂ ਨੂੰ ਫੋਕਸ ਕਰਨਾ ਚਾਹੀਦਾ ਜਿਹੜੀ ਕਿਸਾਨੀ ਦਾ ਮੁੱਦਾ ਉਹਦੇ ਉੱਤੇ ਜੇ ਸਾਨੂੰ ਕੋਈ ਕਹਿੰਦਾ ਜੀ ਅਸੀਂ ਕਿਸਾਨਾਂ ਦੇ ਕਹਿਣ ਦੇ ਉੱਤੇ ਕਰ ਰਹੇ ਹਾਂ ਤਾਂ ਬਿਲਕੁਲ ਠੀਕ ਹੈ ਅਸੀਂ ਕਿਸਾਨਾਂ ਦੇ ਕਹਿਣ 'ਤੇ ਹੀ ਕਰ ਰਹੇ ਹਾਂ ਜੇ ਕਿਸਾਨਾਂ ਨੇ ਵਿਪ ਜਾਰੀ ਕੀਤਾ ਤਾਂ ਅਸੀਂ ਤਾਂ ਕਰ ਰਹੇ ਹਾਂ ਬਿਲਕੁਲ ਸਹੀ ਹੈ ਕਿਸਾਨਾਂ ਨੇ ਵਿਪ ਜਾਰੀ ਕੀਤਾ ਅਸੀਂ ਕਰ ਰਹੇ ਹਾਂ ਸਾਨੂੰ ਇਸ ਗੱਲ 'ਤੇ ਕੋਈ ਸ਼ਰਮ ਨਹੀਂ ਹੈ ਤੁਹਾਨੂੰ ਸਾਫ਼ ਗੱਲ ਕਰਾਂ ਮੈਂ ਕਿ ਜੇ ਸਾਨੂੰ ਕੋਈ ਇਹ ਕਹੇ ਵੀ ਜੀ ਤੁਸੀਂ ਤਾਂ ਕਿਸਾਨਾਂ ਤੋਂ ਡਰ ਕੇ ਕਰ ਰਹੇ ਡਰਨਾ ਚਾਹੀਦਾ ਕਿਸਾਨੀ ਤੋਂ ਛੱਡੋ ਮੈਂ ਕਹਿੰਦਾ ਲੋਕਾਂ ਤੋਂ ਡਰਨਾ ਚਾਹੀਦਾ ਉਹ ਕਾਹਦੀ ਡੈਮੋਕ੍ਰੈਟਿਕ ਪਾਰਟੀ ਹੈ ਜਿਹੜੀ ਲੋਕਾਂ ਤੋਂ ਡਰਦੀ ਨਹੀਂ ਔਰ ਲੋਕਾਂ ਤੋਂ ਡਰ ਕੇ ਕੰਮ ਨਹੀਂ ਕਰਦੀ ਜੇ ਲੋਕਾਂ ਦਾ ਭੈ ਨਹੀਂ ਹੈ ਡੈਮੋਕ੍ਰੇਸੀ ਦੇ ਵਿੱਚ ਤਾਂ ਫਿਰ ਭੈ ਲੋਕਾਂ ਦੇ ਉੱਪਰ ਤਾਂ ਸਿਰਫ ਰੱਬ ਹੀ ਰਹਿ ਜਾਂਦਾ ਬਲਕੇ ਕਿਹਾ ਇਹ ਜਾਂਦਾ ਹੈ ਕਿ ਲੋਕਾਂ ਦੀ ਆਵਾਜ਼ ਹੀ ਰੱਬ ਦੀ ਆਵਾਜ਼ ਹੁੰਦੀ ਹੈ ਤਾਂ ਜੇ ਲੋਕਾਂ ਦੀ ਆਵਾਜ਼ ਤੋਂ ਨਹੀਂ ਡਰਨਾ ਤਾਂ ਫਿਰ ਰੱਬ ਦੀ ਆਵਾਜ਼ ਤੋਂ ਨਹੀਂ ਡਰਨੇ ਵਾਲੀ ਗੱਲ ਹੋ ਜਾਂਦੀ ਚਲੋ ਠੀਕ ਹੈ ਅਸੀਂ ਡਰ ਕੇ ਕਰ ਰਹੇ ਹਾਂ ਚਲੋ ਗੱਲ ਖਤਮ ਕਰੋ ਇਸ ਗੱਲ 'ਤੇ ਲੇਕਿਨ ਜਿਹੜੀ ਹੁਣ ਦੂਸਰੀ ਗੱਲ ਹੈ ਬੀਜੇਪੀ ਵੀ ਈਵਨ ਜਿਹੜੇ ਭੰਡਾਰੀ ਸਾਹਿਬ ਨੇ ਭੰਡਾਰੀ ਸਾਹਿਬ ਜਿਹੜੇ ਪੰਜਾਬ ਬੀਜੇਪੀ ਦੀ ਗੱਲ ਕਰ ਰਿਹਾ ਮੈਂ ਜੀ ਬੀਜੇਪੀ ਵੀ ਈਵਨ ਇਹਨਾਂ ਬਿੱਲਾਂ ਦੇ ਹੱਕ ਦੇ ਵਿੱਚ ਖੁੱਲ੍ਹ ਕੇ ਪੰਜਾਬ 'ਚ ਨਹੀਂ ਬੋਲ ਪਾ ਰਹੀ ਬਾਕੀ ਪਾਰਟੀਆਂ ਪਹਿਲੇ ਦਿਨ ਤੋਂ ਕਲੀਅਰ ਨੇ ਚਾਹੇ ਉਹ ਆਮ ਆਦਮੀ ਪਾਰਟੀ ਵਾਲੇ ਵੀਰ ਨੇ ਚਾਹੇ ਉਹ ਕੋਈ ਹੋਰ ਹੈ ਉਹ ਪਹਿਲੇ ਦਿਨ ਦੇ ਉੱਤੇ ਇਸ ਗੱਲ 'ਤੇ ਖੜੇ ਨੇ ਕਿ ਜੋ ਕਿਸਾਨ ਕਹਿ ਰਹੇ ਨੇ ਇਹਨਾਂ ਦੀ ਗੱਲ ਸੁਣੀ ਜਾਵੇ ਤੋ ਮੇਰਾ ਖਿਆਲ ਇੱਕ ਮੁੱਦਾ ਆ ਜਿਹਦੇ ਉੱਤੇ ਕਿ ਕੋਈ ਪੋਲੀਟੀਕਲ ਡਿਫਰੈਂਸਿਸ ਹੈ ਨਹੀਂ ਗੇ ਨੋਟ ਈਵਨ ਬੀਜੇਪੀ ਜਿਹੜੀ ਮੈਂ ਗੱਲ ਕਹਿ ਰਿਹਾ ਨਾ ਬੀਜੇਪੀ ਪੰਜਾਬ ਯੂਨਿਟ ਮੈਨੂੰ ਮੈਂ ਤਾਂ ਘੱਟੋ ਘੱਟ ਇਹਨਾਂ ਦਾ ਕੋਈ ਬਿਆਨ ਨਹੀਂ ਦੇਖਿਆ ਕਿਸੇ ਵੀ ਪੰਜਾਬ ਬੀਜੇਪੀ ਵਾਲਿਆਂ ਦਾ ਜਿਹਨਾਂ ਨੇ ਕਿਹਾ ਹੋਵੇ ਪੰਜਾਬ ਬੀਜੇਪੀ ਦੇ ਵਿਰੋਧ ਦੇ ਵਿੱਚ ਬੋਲ ਕੇ ਪਾਰਟੀ ਜ਼ਰੂਰ ਛੱਡੀ ਹੈ ਹਾਂ ਕੁਛ ਆਗੂ ਹਾਂ ਠੀਕ ਹੈ ਨਾ ਸੋ ਮੇਰਾ ਮਤਲਬ ਪੋਲੀਟੀਕਲ ਕੰਸੈਂਸਸ ਹੈ ਇਸ ਗੱਲ ਦੇ ਉੱਤੇ ਇਸ ਗੱਲ ਦੇ ਉੱਤੇ ਕੋਈ ਰੌਲਾ ਹੀ ਨਹੀਂ ਹੈਗਾ ਤੁਸੀਂ ਇਹਨੂੰ ਭੈਅ 'ਚ ਕਹਿਣਾ ਪਿਆਰ 'ਚ ਕਹਿਣਾ ਜ਼ਰੂਰੀ ਕਹਿਣਾ ਮਜਬੂਰੀ ਕਹਿਣਾ ਜੋ ਕਹਿਣਾ ਕਹਿ ਲਓ ਲੇਕਿਨ ਇਹ ਅੱਛਾ ਮੈਨੂੰ ਇੱਕ ਇਹ ਵੀ ਨਹੀਂ ਸਮਝ ਆਉਂਦੀ ਜਿਹੜੀ ਮਜਬੂਰੀ ਵਾਲੀ ਗੱਲ ਕਰਦੇ ਆ
ਕਿਹੜਾ ਬੰਦਾ ਹੈ ਪੰਜਾਬ ਦਾ? ਮੇਰਾ ਖਿਆਲ 70% ਤਾਂ ਆਪਾਂ ਅਕਸਰ ਕਹਿੰਦੇ ਹਾਂ ਨਾ ਕਿ ਜਿਹੜੀ ਪੰਜਾਬ ਨਾਲ ਸੰਬੰਧਿਤ ਨੇ, ਹੁਣ ਪੋਲੀਟੀਕਲ ਪਾਰਟੀਆਂ ਕੋਈ ਖਿਲਾਰ ਥੋੜ੍ਹੇ ਜੀ ਰਹੀਆਂ ਨੇ। ਪੋਲੀਟੀਕਲ ਪਾਰਟੀ ਕੋਈ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ, ਕਾਂਗਰਸ, ਕੋਈ ਵੀ ਬੀਜੇਪੀ, ਸਾਡੀ ਪਾਰਟੀ, ਇਹ ਪਾਰਟੀਆਂ ਲੋਕਾਂ ਦੇ ਵਿੱਚੋਂ ਜੀ ਰਹੀਆਂ ਨੇ ਨਾ, ਤੇ ਲੋਕਾਂ ਦੇ 70% ਲੋਕ ਕਿਸਾਨ ਨੇ, ਤੇ ਇਹਦਾ ਮਤਲਬ ਸਾਡੇ ਮੈਂਬਰ ਵੀ ਕਿਸਾਨ ਨੇ, ਸਾਡੇ ਵੋਟਰ ਵੀ ਕਿਸਾਨ ਨੇ, ਫਿਰ ਵੀ ਗੱਲ ਸੁਣਨੀ ਨਹੀਂ, ਤੇ ਕੁਦਰਤੀ ਗੱਲ ਹੈ ਕਿ ਅਸੀਂ ਤਾਂ ਸਾਰੇ ਉਹਨਾਂ ਦੇ ਨਾਲ ਚੱਲਾਂਗੇ। ਇੱਕ ਛੋਟਾ ਜਿਹਾ ਸਵਾਲ ਬੈਂਸ ਸਾਹਿਬ ਤੁਹਾਡੇ ਤੋਂ ਹੋਰ ਪੁੱਛ ਲਾਂ, ਤੁਸੀਂ ਇੱਕ ਸੀਨੀਅਰ ਪੱਤਰਕਾਰ ਵੀ ਹੋ, ਪਰ ਤੁਹਾਨੂੰ ਨਹੀਂ ਲੱਗਦਾ ਕਿ ਕਈ ਵਾਰੀ ਹੁਣ ਸਰਕਾਰ ਨੇ ਜਦੋਂ ਇਹ ਕਹਿ ਦਿੱਤਾ ਕਿ ਅਸੀਂ ਇਹ ਵਾਪਸ ਨਹੀਂ ਲੈਣਾ, ਸਰਕਾਰ ਨੇ ਹਾਲ ਹੀ ਦੇ ਵਿੱਚ ਇਸ ਕਾਨੂੰਨ ਤੋਂ ਇਲਾਵਾ ਹੋਰ ਵੀ ਬੜੇ ਸਾਰੇ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਕੀਤੀ ਹੈ ਜਾਂ ਅਪਣਾਏ ਨੇ, ਸਰਕਾਰ ਨੂੰ ਇਹ ਨਹੀਂ ਲੱਗੇਗਾ ਕਿ ਜੇ ਅੱਜ ਅਸੀਂ ਕਿਸਾਨੀ ਕਾਨੂੰਨ ਵਾਪਸ ਲੈਂਦੇ ਹਾਂ, ਕੱਲ੍ਹ ਨੂੰ ਫਲਾਣਾ ਆ ਕੇ ਖੜਾ ਹੋ ਜਾਏਗਾ ਕਿ ਸਾਡੇ ਵੀ ਵਾਪਸ ਲਓ, ਟਿਮਕਾ ਆ ਕੇ ਖੜਾ ਹੋ ਜਾਏਗਾ ਕਿ ਸਾਡੇ ਵੀ ਵਾਪਸ ਲਓ, ਫਿਰ ਇਹ ਸਰਕਾਰ ਦੀ ਵੀ ਇੱਕ ਮਜਬੂਰੀ ਨਹੀਂ ਬਣ ਜਾਂਦੀ ਕਿ ਜਿਹੜੀ ਗਲਤ ਹੋਊਗੀ ਉਹਦੇ ਵਿੱਚ ਅਮੈਂਡਮੈਂਟ ਕਰ ਸਕਦੇ ਹਾਂ ਪਰ ਰੱਦ ਨਹੀਂ ਕਰ ਸਕਦੇ ਅਸੀਂ? ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਅਮੈਂਡਮੈਂਟ ਔਰ ਰੱਦ ਦੇ ਵਿੱਚ ਕੀ ਫਰਕ ਹੈ। ਜੇ ਮੰਨ ਲਓ ਕਿ ਸਰਕਾਰ ਨੇ ਇੱਕ ਬਿਆਨ ਦਿੱਤਾ ਕਿ ਕਿਸਾਨ ਸਾਨੂੰ ਆ ਕੇ ਕਹਿਣ ਵੀ ਕੀ ਅਮੈਂਡ ਕਰਨਾ ਅਸੀਂ ਕਰ ਦਾਂਗੇ, ਇੱਕ ਮਿੰਟ ਲਈ ਜੀ, ਮੰਨ ਲਓ ਕਿ ਕਿਸਾਨ ਆ ਕੇ ਇਹਨਾਂ ਨੂੰ ਕਹਿੰਦੇ ਨੇ ਕਿ ਕਿਸਾਨ ਪਹਿਲੀ ਧਾਰਾ, ਦੂਜੀ ਧਾਰਾ, ਤੀਜੀ ਧਾਰਾ, ਦਸਵੀਂ ਧਾਰਾ ਤੱਕ ਜਿੰਨੀਆਂ ਧਾਰਾ ਨੇ ਸਾਰੀਆਂ ਅਮੈਂਡ ਕਰ ਦਿਓ, ਤਾਂ ਰੱਦ ਨਾ ਹੋਇਆ, ਰੱਦੇ ਹੋਇਆ ਨਾ। ਪਰ ਚਲੋ ਮੈਂ ਕਹਿੰਦਾ ਇਹ ਗੱਲ ਵੀ ਛੱਡਦਾ, ਇਹ ਟੈਕਨੀਕਲ ਗੱਲ ਹੋ ਜਾਂਦੀ ਹੈ, ਪਰ ਮੈਂ ਗੱਲ ਕਰਦਾ ਕਿ ਭੰਡਾਰੀ ਸਾਹਿਬ ਨੂੰ ਅਸੀਂ ਡਾਇਰੈਕਟਲੀ ਸਵਾਲ ਕਰਦਾ, ਇਹ ਬੜੇ ਸਤਿਕਾਰ ਦੇ ਨਾਲ ਮੇਰੇ ਤੋਂ ਸੀਨੀਅਰ ਨੇ ਔਰ ਮੈਂ ਇਹਨਾਂ ਦਾ ਪਰਸਨਲੀ ਬਹੁਤ ਰਿਗਾਰਡ ਕਰਦਾ, ਲੇਕਿਨ ਮੇਰਾ ਇੱਕ ਸਵਾਲ, ਦੇਖੋ ਜਿਹੜੇ ਅਸੂਲ ਦੀ ਗੱਲ ਹੁੰਦੀ ਹੈ, ਅਸੂਲ ਦੀ ਹੁੰਦੀ ਹੈ, ਮੇਰਾ ਇੱਕ ਸਵਾਲ ਇਹਨਾਂ ਨੂੰ ਕਿ ਚਲੋ ਤੁਸੀਂ ਹੀ ਠੀਕ ਸਹੀ, ਪਰ ਕੀ ਜੇ ਮੁਲਕ ਦੇ ਵਿੱਚ ਐਡੀ ਵੱਡੀ ਗੱਲ ਚੱਲ ਰਹੀ ਹੈ ਜਿਹੜੀ ਕਿ ਦੁਨੀਆ ਭਰ 'ਚ ਨਜ਼ਰ ਆ ਰਹੀ ਹੈ, 500 ਤੋਂ ਵੱਧ ਕਿਸਾਨ ਸ਼ਹੀਦ ਹੋ ਚੁੱਕੇ ਨੇ, ਕੀ ਜੇ ਤੁਹਾਨੂੰ ਇਹ ਜਿਹਦਾ ਕਿ ਨਹੀਂ ਇੱਥੇ ਗੱਲ ਨਹੀਂ ਕਰਨੀ ਜਾਂ ਆਹ ਨਹੀਂ ਕਰਨਾ, ਅਸੀਂ ਤਾਂ ਗੱਲ ਕਰਨ ਨੂੰ ਤਿਆਰ ਹਾਂ, ਫਿਰ ਤੁਸੀਂ ਘੱਟੋ ਘੱਟ ਇੰਨਾ ਤਾਂ ਕਰ ਹੀ ਸਕਦੇ ਸੀਗੇ ਕਿ ਤੁਸੀਂ ਪਾਰਲੀਮੈਂਟ 'ਚ ਆ ਕੇ ਇਹ ਕਹਿ ਦਿਓ ਕਿ ਕਿਸ ਕਾਨੂੰਨ ਰੱਦ ਕਰਨੇ ਆ ਕਿ ਨਹੀਂ ਕਰਨੇ, ਇਹਦੇ ਬਾਰੇ ਬਹਿਸ ਕਰਦੇ ਹਾਂ, ਇਹ ਤਾਂ ਕਰ ਹੀ ਸਕਦੇ ਸੀ, ਇਹਦੇ ਉੱਤੇ ਕਿਉਂ ਨਹੀਂ ਕੀਤੀ? ਇਹ ਮੇਰੇ ਖਿਆਲ ਬੜੇ ਆਰਾਮ ਨਾਲ ਇਹ ਗੱਲ ਹੋ ਸਕਦੀ ਸੀ, ਸਰਕਾਰ ਆਪਣੇ ਵੱਲੋਂ ਇਹ ਆਫਰ ਕਰਦੀ ਕਿ ਇਹ ਰੱਦ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ, ਆਪਾਂ ਇੱਥੇ ਡਿਸਕਸ ਕਰਦੇ ਹਾਂ, ਜੇ ਤੁਹਾਡੀ ਐਡੀ ਮੈਜੋਰਿਟੀ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਗੱਲ ਨੂੰ ਗੱਲ ਹੀ ਨਹੀਂ ਕਰਨ ਨੂੰ ਤਿਆਰ ਹੈਗੇ, ਫਿਰ ਤਾਂ ਉਹ ਜਿਹੜੀ ਉਹ ਕਹਿੰਦੇ ਹੁੰਦੇ ਆ ਕਿ ਯੂ ਨੋ ਬਰੂਟਲ ਜਿਹੜੀ ਹੁੰਦੀ ਹੈ ਟਿਰਨੀ ਆਫ ਦ ਮੈਜੋਰਿਟੀ, ਉਹ ਗੱਲ ਹੋ ਜਾਂਦੀ ਹੈ, ਉਹ ਤਾਂ ਡੈਮੋਕ੍ਰੇਸੀ 'ਚ ਨਹੀਂ ਹੋਣੀ ਚਾਹੀਦੀ ਕਦੇ ਵੀ। ਸੋ ਮੈਂ ਸਮਝਦਾ ਹਾਂ ਕਿ ਜਿੱਥੇ ਤੱਕ ਤਾਂ ਮੁੱਦਿਆਂ ਦੀ ਗੱਲ ਆ, ਮੁੱਦਿਆਂ 'ਤੇ ਤਾਂ ਮੈਂ ਹਰ ਰਾਏ ਸਾਹਿਬ ਨੇ ਜਿਹੜੀ ਗੱਲ ਕਹੀ ਆ ਉਹਦੇ 'ਤੇ ਕੋਈ ਦੋ ਰਾਏ, ਉਹਦੇ ਬਾਰੇ ਮੇਰੇ ਖਿਆਲ ਕਿਸਾਨੀ ਬਾਰੇ ਰਾਏ ਸਾਹਿਬ ਤੋਂ ਸਿਵਾ ਕੋਈ ਹੋਰ ਕਿਸੇ ਨੂੰ ਗੱਲ ਕਰਨ ਦੀ ਲੋੜ ਹੀ ਨਹੀਂ, ਪਰ ਜਿਹੜੀਆਂ ਗੱਲਾਂ ਪਾਰਲੀਮੈਂਟ 'ਚ ਹੋ ਰਹੀਆਂ ਨੇ ਜਾਂ ਜਿਸ ਤਰੀਕੇ ਦੇ ਨਾਲ ਡੈਮੋਕ੍ਰੇਸੀ ਨੂੰ ਕ੍ਰਸ਼ ਕੀਤਾ ਗਿਆ, ਉਹ ਜਿਹੜਾ ਗੱਲ ਆ ਨਾ ਉਹ ਦੇਖੋ ਮੈਜੋਰਿਟੀ ਤਾਂ ਫਿਰ ਤਾਂ ਕਾਂਗਰਸ ਦੀ ਵੀ ਹੁੰਦੀ, ਜਿਹੜੀ ਵੀ ਸਰਕਾਰ ਹੁੰਦੀ ਮੈਜੋਰਿਟੀ ਤਾਂ ਉਹਦੀ ਹੁੰਦੀ ਹੀ ਹੁੰਦੀ ਹੈ, ਤਾਂ ਹੀ ਸਰਕਾਰ ਹੁੰਦੀ ਹੈ, ਫਿਰ ਤਾਂ ਅਪੋਜੀਸ਼ਨ ਆਇਆ ਹੀ ਨਾ ਕਰੇ, ਫਿਰ ਤਾਂ ਜੋ ਸਰਕਾਰ ਨੇ ਕਰਤਾ ਠੀਕ ਆ, ਫਿਰ ਤੁਸੀਂ ਆਰਡੀਨੈਂਸ ਜਾਰੀ ਕਰਦੇ। ਠੀਕ ਹੈ ਰਵਿੰਦਰ, ਸਵਾਲ ਇਹ ਹੈ ਕਿ ਬੜੇ ਸਾਰੇ ਲੋਕ ਇਸ ਗੱਲ ਨੂੰ ਵੀ ਮੰਨਦੇ ਨੇ ਕਿ ਨਹੀਂ ਜੀ ਮੋਦੀ ਸਾਹਿਬ ਨੇ ਜੋ ਕਹਿਤਾ ਉਹ ਹੀ ਹੋ ਗਿਆ, ਉਹ ਹੋਣਾ। ਬੜੇ ਸਾਰੇ ਬੀਜੇਪੀ ਦੇ ਲੀਡਰ ਨੇ ਜਿਹੜੇ ਵਰਕਰ ਵੀ ਨੇ ਉਹ ਕਹਿੰਦੇ ਨੇ ਕਿ ਨਹੀਂ ਜੀ ਮੋਦੀ ਸਾਹਿਬ ਨੇ ਜੋ ਕਹਿਤਾ ਉਹ ਕਰਤਾ, ਉਹ ਹੋਣਾ ਹੀ ਹੋਣਾ, ਉਸ ਤੋਂ ਇਲਾਵਾ ਹੋਣਾ ਨਹੀਂ ਹੈ। ਫਿਰ ਇਹ ਹੈਲਦੀ ਡੈਮੋਕ੍ਰੇਸੀ ਦੇ ਵਿੱਚ ਇਹ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ? ਕਿ ਬੜਾ ਸਟਰੋਂਗ ਪ੍ਰਧਾਨ ਮੰਤਰੀ ਹੈ, ਜੇ ਉਹਨੇ ਕੋਈ ਫੈਸਲਾ ਲਿਆ ਤਾਂ ਉਹ ਫੈਸਲਾ ਵਾਪਸ ਨਹੀਂ ਹੋ ਸਕਦਾ। ਹਰਪ੍ਰੀਤ ਜੀ, ਇੱਕ ਅੰਗਰੇਜ਼ੀ ਦੀ ਕਹਾਵਤ ਹੈ, ਐਨ ਐਬਸੋਲਿਊਟ ਪਾਵਰ ਕਰਪਟਸ ਅ ਮੈਨ ਐਬਸੋਲਿਊਟਲੀ। ਜੋ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ ਦਿਖ ਰਿਹਾ, ਦਰਅਸਲ ਮਾਮਲਾ ਕੀ ਹੈ, ਬਿਲਕੁਲ ਬਹਿਸ ਸਾਲ ਦੀ ਗੱਲ ਬਿਲਕੁਲ ਦਰੁਸਤ ਹੈ ਕਿ 70% ਆਬਾਦੀ ਸਿੱਧੇ ਰੂਪ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਖੇਤੀ ਨਾਲ ਪ੍ਰਭਾਵਿਤ ਹੁੰਦੀ ਹੈ, ਲੇਕਿਨ ਪੋਲੀਟੀਕਲ ਪਾਰਟੀ ਜਿਹੜੀ ਖਾਸ ਕਰਕੇ ਬੀਜੇਪੀ ਵਰਗੀ ਪਾਰਟੀ ਹੈ, ਉਹਨੂੰ ਇੱਕ ਗੱਲ ਪਤਾ ਕਿ ਮੈਨੂੰ 70% ਵੋਟਸ ਦੀ ਲੋੜ ਨਹੀਂ ਹੈਗੀ, ਮੈਨੂੰ ਸਿਰਫ 38% ਵੋਟ ਦੀ ਲੋੜ ਹੈ। ਪਿਛਲੀ ਵਾਰ ਵੀ ਹੁਣ 300 MP ਬਣੇ ਨੇ, 38% ਵੋਟਸ ਮਿਲੀਆਂ ਇਹਨਾਂ ਨੂੰ, ਤਾਂ ਇਹਨਾਂ ਨੂੰ ਇਹ ਗੱਲ ਬੜੀ ਕਲੀਅਰ ਹੈ ਜਿਸ 'ਚੋਂ 30% ਬੰਦੇ ਉਹ ਉੱਦਾਂ ਦੇ ਲੋਕ ਨੇ ਜਾਂ 20% ਲੋਕ ਉੱਦਾਂ ਦੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਕੱਟੜ ਪੋਲਰਾਈਜ਼ ਕਰਦੇ, ਇਹੀ ਗੇਮ, ਦੈਟ ਇਜ਼ ਵਟ ਦੇ ਯੂਜ਼ ਟੂ ਡੂ, ਇਹੀ ਗੇਮ ਪਲੇ ਹਮੇਸ਼ਾ ਕਰਦੇ ਰਹੇ ਹੈ। ਇਸ ਕਰਕੇ ਲੋਕਾਂ ਦੀ ਗੱਲ ਨਹੀਂ ਕਰੀ ਜਾ ਰਹੀ ਕਿਉਂਕਿ ਲੋਕਾਂ ਦੀ ਇਸ ਗੱਲਾਂ ਨਾਲ ਉਹਨਾਂ ਨੂੰ ਵੋਟ ਪੈਂਦੀ ਨਹੀਂ ਹੈ। ਵੋਟ ਪੈਣ ਦਾ ਜਿਹੜਾ ਉਹਨਾਂ ਦਾ ਮਕੈਨਿਜ਼ਮ ਹੈ, ਵੋਟ ਪਵਾਉਣ ਦਾ ਜਿਹੜਾ ਮਕੈਨਿਜ਼ਮ ਹੈ, ਉਹ ਇੰਟਾਇਰਲੀ ਡਿਫਰੈਂਟ ਹੈ, ਉਹ ਰਿਲੀਜੀਅਸ ਬੇਸਡ ਹੈ, ਉਹ ਲੋਕਾਂ ਨੂੰ ਗਾਲਾਂ ਕੱਢ ਕੇ ਕਾਂਗਰਸ ਨੂੰ ਬਦਨਾਮ ਕਰਕੇ ਕਦੀ ਕਿਸੇ ਤਰੀਕੇ ਨਾਲ। ਤੁਸੀਂ ਦਿੱਲੀ ਦੇ ਵਿੱਚ ਦੇਖੋ, ਦਿੱਲੀ ਵਾਜ਼ ਅ ਵੈਰੀ ਲਾਈਵ ਐਂਡ ਰੀਸੈਂਟ ਐਗਜ਼ਾਮਪਲ, ਤੁਸੀਂ ਦੇਖੋ ਕਿ ਕਿੱਡਾ ਵੱਡਾ ਕੰਮ ਹੋਇਆ। ਇੱਕ ਯੰਗ ਮੁੰਡੇ ਨੇ 18 ਸਾਲ ਦੇ ਨੇ ਆ ਕੇ ਸ਼ਹੀਨ ਬਾਗ ਦੇ ਉੱਪਰ ਗੋਲੀ ਚਲਾਈ, ਕੋਈ ਪਤਾ ਨਹੀਂ ਹੈਗਾ, ਉੱਥੇ ਐਡੇ ਐਡੇ ਵੱਡੇ ਕਾਂਡ ਹੋ ਗਏ, ਪ੍ਰੋਪਰ ਅੱਗਾਂ ਲੱਗੀਆਂ, ਬੰਦੇ ਮਰ ਗਿਆ, ਕੋਈ ਕੇਸ ਨਹੀਂ ਰਜਿਸਟਰ ਹੋਇਆ, ਮੁਸਲਿਮ ਕਮਿਊਨਿਟੀ ਦੇ ਕਈ ਬੰਦੇ ਮਾਰੇ ਗਏ ਨੇ। ਮਤਲਬ ਜਿਹੜੀ ਪਾਰਟੀ ਦੇ ਜ਼ਿਹਨ ਦੇ ਅੰਦਰ, DNA ਦੇ ਅੰਦਰ ਦੰਗੇ ਭੜਕਾਉਣਾ, ਪੋਲਰਾਈਜ਼ ਕਰਨਾ, ਧਰਮ ਦੇ ਨਾਮ ਦੇ ਉੱਪਰ ਵੋਟ ਲੈਣਾ, ਉੱਥੇ ਲੋਕਾਂ ਦੀ
ਆਪਣੀ ਰਾਜਨੀਤੀ ਦੀ ਉਮੀਦ ਅਸੀਂ ਵੀ ਜੇ ਉਰੇ ਪੈਨਲ ਤੇ ਬੈਠ ਕੇ ਡਿਸਕਸ਼ਨ ਕਰ ਰਹੇ ਹਾਂ ਕਿਤੇ ਨਾ ਕਿਤੇ ਸਾਡੀ ਵੀ ਜਿਹੜੀ ਹੈਗੀ ਆ ਉਹ ਹੈ ਕਿ ਅਸੀਂ ਇਹਨਾਂ ਤੋਂ ਉਮੀਦ ਨਹੀਂ ਕਰ ਸਕਦੇ ਇਹੀ ਕਾਰਨ ਹੈ ਕਿ ਇਹਨਾਂ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ ਬਿਲਕੁਲ ਮੈਂ ਰਾਏ ਸਾਹਿਬ ਦੀ ਗੱਲ ਨਾਲ ਸਹਿਮਤ ਰੱਖਦਾ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੇ ਵੱਡੇ ਸ਼ਬਦ ਕਹੇ ਕਿ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੈ ਪਾਵੈ ਦਰਗਹਿ ਮਾਨ ਦਰਗਾਹ ਹੈ ਉਹ ਡੈਮੋਕ੍ਰੇਸੀ ਦੀ ਦਰਗਾਹ ਹੈ ਪਾਰਲੀਮੈਂਟ ਜੇ ਤੁਸੀਂ ਗੱਲ ਵੀ ਨਹੀਂ ਕਰਨਾ ਚਾਹ ਰਹੇ ਤਾਂ ਮੈਨੂੰ ਲੱਗਦਾ ਵੀ ਬਲਕਿ ਪੰਜਾਬ ਬੀਜੇਪੀ ਤੁਸੀਂ ਦੇਖੋ ਮੈਂ ਪੜ੍ਹ ਰਿਹਾ ਸੀਗਾ ਬੜੀ ਹੈਰਾਨੀ ਦੀ ਗੱਲ ਹੈ 128 ਓਲੰਪਿਕ ਪਲੇਅਰਸ ਗਏ ਹੈ ਜੀ ਪੂਰੇ ਹਿੰਦੁਸਤਾਨ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚੋਂ ਜਿਹਦੇ 'ਚੋਂ 50 ਹਰਿਆਣੇ ਅਤੇ ਪੰਜਾਬ ਦੇ ਵਿੱਚੋਂ ਨੇ 50 ਪਲੇਅਰ ਉਹ ਖੇਤੀ ਉਹ ਫਰਟਾਈਲ ਲੈਂਡ ਦੇ ਖੇਤ ਮਤੇ ਕਿਸਾਨ ਅਤੇ ਮਜ਼ਦੂਰਾਂ ਦੇ ਜਿਹੜੇ ਬੱਚੇ ਹੈ ਉਹ ਉੱਥੇ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਹੈ ਅਤੇ ਇੰਨੀ ਵੀ ਸ਼ਰਮ ਨਹੀਂ ਆਉਂਦੀ ਵੀ ਅਸੀਂ ਉਹਨਾਂ ਕਿਸਾਨਾਂ ਅਤੇ ਮਜ਼ਦੂਰਾਂ ਦੀ ਗੱਲ ਕਰ ਰਹੇ ਹਾਂ। ਇੱਕ ਸਵਾਲ ਬੜਾ ਇੰਪੋਰਟੈਂਟ ਹੈਗਾ, ਅਕਸਰ ਹੀ ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਸਿਆਸਤ ਕਰਦੇ ਹੋ, ਤੁਸੀਂ ਪੱਛਮ ਬੰਗਾਲ 'ਚ ਜਾ ਕੇ ਸਿਆਸਤ ਕੀਤੀ, ਪਾਰਟੀ ਦੇ ਖਿਲਾਫ਼ ਵਿਰੋਧ ਪ੍ਰਦਰਸ਼ਨ ਵੀ ਕੀਤਾ, ਤੁਸੀਂ ਕੈਂਪੇਨ ਵੀ ਕੀਤੀ, ਹੁਣ ਤੁਸੀਂ ਲਖਨਊ ਦੀ ਗੱਲ ਕਰਦੇ ਹੋ, ਹਰਿਆਣਾ ਦੀ ਗੱਲ ਕਰਦੇ ਹੋ, ਫਿਰ ਤੁਸੀਂ ਵੀ ਤਾਂ ਸਿਆਸਤ ਕਰ ਹੀ ਰਹੇ ਹੋ ਨਾ, ਜਿਹੜੀ ਇਹ ਗੱਲ ਕਰ ਰਹੇ ਉਹਦੇ ਵਿੱਚ ਸੱਚਾਈ ਹੈ? ਫਿਰ ਤੁਸੀਂ ਇੱਕ ਪੋਲੀਟੀਕਲ ਪਾਰਟੀ ਦੇ ਖਿਲਾਫ਼ ਜਦੋਂ ਪ੍ਰਚਾਰ ਕਰਦੇ ਹੋ ਤਾਂ ਇਨਡਾਇਰੈਕਟਲੀ ਉਹਦਾ ਫਾਇਦਾ ਦੂਜੀ ਪਾਰਟੀ ਨੂੰ ਮਿਲਦਾ ਹੀ ਮਿਲਦਾ, ਇਨਡਾਇਰੈਕਟਲੀ ਤੁਸੀਂ ਸਿਆਸਤ ਕਰ ਰਹੇ ਹੋ? ਨਹੀਂ ਹਰਪ੍ਰੀਤ ਜੀ, ਸਾਡੇ ਕੋਲ ਰਸਤਾ ਕੀ ਹੈ ਹੋਰ? ਸਾਡੇ ਕੋਲ ਦੇਖੋ ਜਿਹੜੀ ਜਿਹੜੀ ਭਾਸ਼ਾ 'ਚ ਹੁਣ ਸਮਝਣਾ ਚਾਹੁੰਦੇ ਨੇ, ਅਸੀਂ ਤਾਂ ਲੋਕਤੰਤਰ ਦੇ ਵਿੱਚ ਪ੍ਰੋਟੈਸਟ ਹੈ, ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਅਸੀਂ 9 ਮਹੀਨੇ ਤੋਂ ਦਿੱਲੀ ਦੇ ਬਾਰਡਰਾਂ 'ਤੇ ਬੈਠੇ ਹਾਂ, 1.5 ਸਾਲ ਤੋਂ ਅਸੀਂ ਅੰਦੋਲਨ 'ਚ ਹੈ, ਆਪਣੇ ਘਰਾਂ ਦੇ ਕੰਮ ਛੱਡੇ ਹੋਏ ਨੇ। ਜੇ ਹੁਣ ਬੀਜੇਪੀ ਆਪਣੀ ਹਿੰਡ ਪਗਾਉਣ 'ਤੇ ਆ ਗਈ, ਜਿਵੇਂ ਬੈਂਸ ਸਾਹਿਬ ਨੇ ਕਿਹਾ, ਬੜੀ ਚੰਗੀ ਗੱਲ ਸਿਆਣੇ ਨੇ ਬੈਂਸ ਸਾਹਿਬ ਨੇ ਤੋਂ ਸਿੱਖਣ ਨੂੰ ਮਿਲਦਾ ਹੈ, ਇਹਨਾਂ ਨੇ ਜਿਹੜੀ ਗੱਲ ਕਹੀ ਹੈ ਵੀ ਬਹੁਮਤ ਐਡਾ ਇਹਨਾਂ ਕੋਲ ਹੋਣ ਦੇ ਬਾਵਜੂਦ ਇਹ ਬਹਿਸ ਕਰਨ ਨੂੰ ਤਿਆਰ ਨਹੀਂ। ਬਹਿਸ ਸਾਹਿਬ ਮੈਂ ਦੱਸਣਾ ਚਾਹੁੰਦਾ ਹੈ ਕਿਉਂ ਨਹੀਂ ਤਿਆਰ, ਇਹਨਾਂ ਨੂੰ ਭੈ ਹੈ, ਡਰ ਹੈ, ਕਿਉਂਕਿ ਇਹਨਾਂ ਨੇ ਕੰਮ ਜਿਹੜੇ ਆ ਉਹ ਕੋਈ ਚੰਗੇ ਕੀਤੇ ਨਹੀਂ ਹੋਏ, ਮਾੜੇ ਕੰਮ ਕੀਤੇ ਹੋਏ ਨੇ। ਅਤੇ ਜਿਹੜੀ ਤੁਸੀਂ ਹਰਪ੍ਰੀਤ ਜੀ ਗੱਲ ਕਹੀ ਹੈ ਕਿ ਬੰਗਾਲ ਦੇ ਵਿੱਚ ਬੰਗਾਲ 'ਚੋਂ ਇਸ ਕਰਕੇ ਇਹਨਾਂ ਨੂੰ ਜਿਹੜਾ ਕਿ ਸਬਕ ਦੇਣ ਗਏ ਸੀ ਵੀ ਦੇਸ਼ ਦਾ ਕਿਸਾਨ, ਇਹ ਕਹਿੰਦੇ ਸੀ ਕੇਵਲ ਅਤੇ ਕੇਵਲ ਪੰਜਾਬ ਅਤੇ ਹਰਿਆਣੇ ਦਾ ਕਿਸਾਨ ਹੈ, ਅੱਜ ਇਹਨਾਂ ਨੂੰ ਦੱਸਿਆ ਕਿ ਬੰਗਾਲ ਦਾ ਕਿਸਾਨ ਵੀ ਨਾਲ ਹੈ, ਹੁਣ ਇਹਨਾਂ ਨੂੰ ਦੱਸਾਂਗੇ ਯੂਪੀ ਦਾ ਕਿਸਾਨ ਵੀ ਨਾਲ ਹੈ, ਇਹਨਾਂ ਨੂੰ ਦੱਸਾਂਗੇ ਉੱਤਰਾਖੰਡ ਦਾ ਕਿਸਾਨ ਵੀ ਨਾਲ ਹੈ, ਇਹਨਾਂ ਨੂੰ ਦੱਸਾਂਗੇ ਤਾਮਿਲਨਾਡੂ ਦਾ ਕਿਸਾਨ ਵੀ ਨਾਲ ਹੈ, ਕਰਨਾਟਕ ਦਾ ਵੀ, ਕੇਰਲਾ ਦਾ ਵੀ, ਪੂਰੇ ਭਾਰਤ ਦਾ ਕਿਸਾਨ ਨਾਲ ਹੈ। ਪੂਰੇ ਭਾਰਤ 'ਚੋਂ ਜਦੋਂ ਬੀਜੇਪੀ ਦਾ ਲੱਕ ਤੋੜਿਆ ਗਿਆ ਨਾ, ਸਫਾਇਆ ਕਰਤਾ ਇਹਨਾਂ ਦਾ, ਫਿਰ ਇਹਨਾਂ ਨੂੰ ਸਮਝਾਓ। ਮੈਂ ਬਹੁਤ ਵਾਰੀ ਹਰਪ੍ਰੀਤ ਜੀ ਕਿਹਾ ਇਹਨਾਂ ਨੂੰ ਹੱਲੇ ਨਹੀਂ ਸਮਝ ਆਉਂਦਾ, ਇਹਨਾਂ ਨੂੰ ਕਿਉਂ ਨਹੀਂ ਸਮਝ ਆਉਂਦਾ? ਵਿਨਾਸ਼ ਕਾਲ ਹੈ, ਵਿਪਰੀਤ ਬੁੱਧੀ ਇਹਨਾਂ ਦੀ, ਬੁੱਧੀ ਵਿਪਰੀਤ ਹੋਈ ਹੈ, ਹੰਕਾਰ ਗਏ ਨੇ, ਇਹਨਾਂ ਨੂੰ ਬਹੁਮਤ ਦੇ ਦਿੱਤਾ ਲੋਕਾਂ ਨੇ, ਹੰਕਾਰ 'ਚ ਆ ਗਏ ਨੇ ਕਿ ਸਾਡੇ ਕੋਲ ਬਹੁਮਤ ਹੈ, ਅਸੀਂ ਜੋ ਮਰਜ਼ੀ ਕਰ ਲਈਏ, ਕੋਈ ਬੋਲਣ ਵਾਲਾ ਨਹੀਂ। ਪਰ ਅੱਜ ਦੇਸ਼ ਦਾ ਕਿਸਾਨਾਂ ਮੂਹਰੇ ਖੜ ਗਿਆ, ਇਹ ਦੇਸ਼ ਦਾ ਉਹ ਕਿਸਾਨ ਹੈ ਹਠੀ, ਜਿਹਨੂੰ ਹਠੀ ਕਿਹਾ ਗਿਆ ਅੱਜ ਤੱਕ, ਕਿਉਂਕਿ ਫਸਲ ਤਬਾਹ ਵੀ ਹੋ ਜੇ ਵਾਹ ਕੇ ਫਿਰ ਬੀਜਦਾ ਹੱਟ ਦੇ ਨਾਲ, ਇਹ ਧੁੱਪ 'ਚ ਵੀ ਰਹਿੰਦਾ, ਛਾਂ 'ਚ ਵੀ ਰਹਿੰਦਾ, ਠੰਡ 'ਚ ਵੀ ਰਹਿੰਦਾ, ਪੈਂਦੇ ਕੋਹਰੇ 'ਚ ਵੀ ਰਹਿੰਦਾ, ਅਤੇ ਹੁਣ ਇਹ ਬਾਰਡਰਾਂ 'ਤੇ ਵੀ ਇੱਦਾਂ ਰਹੇਗਾ, ਹੱਟ ਦੇ ਨਾਲ ਰਹੇਗਾ। ਠੀਕ ਹੈ, ਮੈਂ ਇੱਕ ਮਿੰਟ ਵਾਪਸ ਹਾਂ ਨਰਜਿੰਦਰ ਭੰਡਾਰੀ ਹੋਰਾਂ ਤੋਂ, ਇੱਕ ਦੋ ਸਵਾਲ ਨੇ ਭੰਡਾਰੀ ਸਾਹਿਬ, ਮੇਰੇ ਦੋ ਸਵਾਲ ਨੇ। ਇਹ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਜਦੋਂ ਸੈਸ਼ਨ ਸ਼ੁਰੂ ਹੋਇਆ ਪ੍ਰਧਾਨ ਮੰਤਰੀ ਸਾਹਿਬ ਨੇ ਨਵੀਂ ਕੈਬਨਿਟ ਦੀ ਜਾਣ ਪਛਾਣ ਕਰਾਉਣੀ ਸੀ, ਉਹ ਹੋ ਨਹੀਂ ਪਾਈ, ਇਸ ਕਰਕੇ ਨਹੀਂ ਹੋ ਪਾਈ ਕਿਉਂਕਿ ਵਿਰੋਧੀ ਧਿਰਾਂ ਇੱਕਜੁੱਟ ਹੋ ਕੇ ਕਿਸਾਨੀ ਮੁੱਦੇ 'ਤੇ ਬੋਲਦੀਆਂ ਰਹੀਆਂ ਕਿ ਜਦ ਤੱਕ ਇਸ ਮੁੱਦੇ 'ਤੇ ਚਰਚਾ ਨਹੀਂ ਕਰੋਗੇ ਅਸੀਂ ਨਹੀਂ ਮੰਨਾਂਗੇ, ਫਿਰ ਉਹ ਉੱਥੇ ਹੀ ਗੱਲ ਰਹਿ ਗਈ। ਇਹ ਸ਼ਾਇਦ ਪਹਿਲੀ ਵਾਰੀ ਹੋਇਆ, ਇੱਥੋਂ ਵੀ ਸਾਨੂੰ ਕੁਝ ਸਿੱਖਣ ਦੀ ਜ਼ਰੂਰਤ ਸੀਗੀ। ਔਰ ਦੂਜਾ ਸਵਾਲ ਇਹ ਹੈ ਕਿ 2 ਦਿਨ ਪਹਿਲਾਂ ਸੈਸ਼ਨ ਖਤਮ ਕਰਨ ਦਾ ਮਤਲਬ ਕੀ ਹੈ? ਕੀ ਇਹ ਸਿੱਧਾ ਸਿੱਧਾ ਇਸ਼ਾਰਾ ਨਹੀਂ ਹੈ ਕਿ ਸਾਡੇ ਕੋਲ ਇਹਨਾਂ ਮੁੱਦਿਆਂ 'ਤੇ ਕੋਈ ਜਵਾਬ ਨਹੀਂ ਹੈ, ਇਸ ਕਰਕੇ ਸੈਸ਼ਨ ਦਾ ਪਹਿਲਾਂ ਹੀ ਭੋਗ ਪਾ ਦਿਓ? ਦੇਖੋ ਨਾ, ਇੱਕ ਪਾਸੇ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਰੋਲਾ ਪਾਉਂਦੇ ਆ, ਬਾਹਰ ਆ ਕੇ ਬਿੱਟੂ ਤੇ ਹਰਸਿਮਰਤ ਆਪਸ ਲੜਦੇ ਆ, ਕਿਤੇ ਲੜਦੇ ਕਿਸਾਨੀ ਮੁੱਦੇ ਤੇ, ਤੁਸੀਂ ਕੀ ਕਹੋਗੇ ਇਹਨਾਂ ਨੂੰ? ਇਹਨਾਂ ਦੇ ਆਪਣੇ ਸਵਾਰਥ ਪ੍ਰਧਾਨ ਨੇ, ਇਹਨਾਂ ਨੇ ਕਿਸਾਨਾਂ ਦੇ ਮੁੱਦੇ ਤੋਂ ਕੁਛ ਲੈਣਾ ਦੇਣਾ ਨੀ। ਉਹ ਕਹਿੰਦਾ ਮੈਂ ਜ਼ਿਆਦਾ, ਉਹ ਕਹਿੰਦਾ ਮੈਂ ਜ਼ਿਆਦਾ, ਇੱਕ ਦੂਜੇ ਨੂੰ ਥੱਲੇ ਲਾਉਣ ਨੂੰ ਫਿਰਦੇ ਆ। ਚਲੋ ਛੱਡੋ, ਜਿੱਥੇ ਤੱਕ ਕਿਸਾਨਾਂ ਦਾ ਸਵਾਲ ਹੈ, ਮੈਂ ਵੀ ਕਿਹਾ ਸੀ ਕਿ ਅਸੀਂ ਕਿਸਾਨਾਂ ਨੂੰ ਪੂਰੀ ਤਰ੍ਹਾਂ ਅਹਿਮੀਅਤ ਦਿੰਦੇ ਹਾਂ, ਬਿਲਕੁਲ ਕਿਸੇ ਤਰੀਕੇ ਦੀ ਇਹ ਗੱਲ ਨਹੀਂ ਹੈ ਕਿ ਕਿਸਾਨਾਂ ਨੂੰ ਅਸੀਂ ਇਗਨੋਰ ਕਰਦੇ ਹਾਂ। ਦੂਜੀ ਗੱਲ ਮੈਂ ਇਹ ਵੀ ਕਹੀ ਸੀ ਕਿ ਪਾਰਲੀਮੈਂਟ ਦੇ ਵਿੱਚ ਰਾਜ ਸਭਾ 'ਚ ਵੈਂਕਈਆ ਨਾਇਡੂ ਨੇ ਤੁਸੀਂ ਆਪ ਹੀ ਕਹਿ ਰਹੇ ਹੋ ਕਿ 22% ਕੰਮ ਹੋਇਆ,
21 घंटे काम होया और संसद चलन नहीं देंदे और पूरी तरह दंगा कर रहे ने और जे कोई इंप्लाई अपने बॉस दे टेबल ते चढ़ जांदा ना हुण ते सस्पेंड होया हुंदा उत्थे चक के रूल बुक जिहड़ी है चेयर दे उत्ते मारी जा रही है यानी एदे नाल दी गुंडागर्दी कदी नहीं होई और ओदे पिछे जिहड़ा कारण सी किसानी नहीं सी ओदे पिछे कारण है पंजाब दा पॉलिटिक्स ये कैप्टन अमरिंदर सिंह ते सिद्धू तक मसरूफ रह गया प्लस करोड़ रुपए नुकसान करी जाइए काम तो करते नहीं सारे 21 घंटे चलिया नाले पार्लियामेंट कड़ी द्वारा नहीं आनी लगातार एक डेडलॉक बनिया रहा अज तुहानू लोकां दे पैसे दी फिकर आ गई कि सैशन दे विच करोड़ां रुपयां दा खर्चा हुंदा है विरोधी धिरां सैशन नहीं चलन दिंदियां एक घंटा तक नहीं तुसी सैशन चलन दिता सी बड़े सारे मुद्दे अजिहे सीगे इदां नहीं हुंदा हुंदा कि विरोधी धिरां सवाल चुकण ते उहदा जवाब देण दी बजाय असीं दो दिन पहलां ही भोग पा दईए सैशन दा कि विरोधी धिरां सानूं काम नहीं करन दे रहीआं विरोधी धिरां तां कह रहीआं ने कि चर्चा कर लो काम कर लो एक मिंट आया मैं बैंस साहब फटाफट दे रहे ने फिर मैं बाली साहब तों एक रिएक्शन लैणा एक सैकंड च आया देखो मैं ना एक गल नहीं नहीं मैं तुहानूं जवाब दे दिंदा उस गल दा हां बोलो बोलो नरदीप जी असीं विरोधी धिरां तों सानूं कोई नहीं है सानूं तां दंगिआं ते है जवाब ले लिया दंगाई कही जवाब ले ला मैं पहली बारी नहीं है कि पार्लियामेंट पहला मुतरी की गई है पर यह पहली बारी है कि किसान इन्ने लंबे समय तो बैठा होया दो दिन तुहाडे कोल सीगे जिदे ते चर्चा भी हो सकती सी कंसेंसस भी बन सकते सी उस तो पहला तुसी भोग पाता है पहली बारी होया ना हाँ जी बाली साहब तुहाडे एमपी बारे जो इन्होंने शुभ शब्द बोले ने तुसी सुन ही रहे हो एक मिनट रुको ना जी भंडारी साहब एक मिनट दूजे ने बोलना भंडारी साहब एक मिनट भंडारी साहब एक मिनट कोई तुहाडे वास्ते नहीं बैठे पीटीसी वाले इन्होंने होर भी लोगों की गल सुननी है तुसी जिहड़ी गल करदे हो पार्लीमेंट दे विच देखो हरप्रीत जी ਤੁਸੀਂ ਦੁਬਾਰਾ ਇਹਨਾਂ ਨੂੰ ਟਾਈਮ ਦਿੱਤਾ ਗੱਲ ਕਰਨ ਦਾ ਇਹਨਾਂ ਨੂੰ ਨਵਜੋਤ ਸਿੰਘ ਸਿੱਧੂ ਦਿਨ ਰਾਤ ਸੁਪਨੇ 'ਚ ਆ ਰਿਹਾ ਦਿਨ ਰਾਤ ਸੁਪਨੇ 'ਚ ਆ ਰਿਹਾ ਨਵਜੋਤ ਸਿੰਘ ਸਿੱਧੂ ਤੁਸੀਂ ਪਾਰਲੀਮੈਂਟ ਦੀ ਗੱਲ ਕਰ ਰਹੇ ਹੋ ਤੁਸੀਂ MPs ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਨਵਜੋਤ ਸਿੰਘ ਸਿੱਧੂ ਨਾ ਇੰਨਾ ਘਬਰਾਓ ਨਾ ਪਹਿਲੇ ਤੁਹਾਡੇ ਪੱਲੇ ਸੀ ਕੁਛ ਨਾ ਹੁਣ ਤੁਹਾਡੇ ਪੱਲੇ ਨਹੀਂ ਅੱਜ ਕੱਲ੍ਹ ਤਾਂ ਬਾਜਵਾ ਸਾਹਿਬ ਬਾਰੇ ਗੱਲ ਕਰ ਰਹੇ ਨੇ ਇਹਨਾਂ ਨੇ ਗੱਲ ਕੀਤੀ ਪਾਰਲੀਮੈਂਟ ਸਰ ਸੁਣੋ ਉਹਨਾਂ ਦੇ ਨਾਲ ਹੋਰ ਬੜੇ ਮੈਂਬਰ ਪਾਰਲੀਮੈਂਟ ਖੜੇ ਸੀ ਇਹਨਾਂ ਨੂੰ ਸਾਡੇ ਹੀ ਪਾਰਲੀਮੈਂਟ ਨਜ਼ਰ ਆਇਆ ਮੈਂਬਰ ਪਾਰਲੀਮੈਂਟ ਬਹੁਤ ਪਾਰਲੀਮੈਂਟ ਜਿਹੜੇ ਨੇ ਉਂਗਲੀਆਂ ਉਠਾ ਕੇ ਗੱਲ ਕਰ ਰਹੇ ਸੀ ਦੂਜੀ ਗੱਲ ਇਹਨਾਂ ਨੇ ਕਿਹਾ ਦੰਗਾਈ ਇਹਨਾਂ ਤੋਂ ਵੱਡਾ ਵੀ ਕੋਈ ਦੰਗਾਈ ਹੈ ਹਿੰਦੁਸਤਾਨ 'ਚ ਜਿੰਨੇ ਵੱਡੇ ਇਹ ਦੰਗਾਈ ਨੇ ਹਰ ਮਜ਼ਹਬ ਨਾਲ ਇਹਨਾਂ ਦਾ ਝਗੜਾ ਹਰ ਮਜ਼ਹਬ ਨਾਲ ਚਾਹੇ ਹਿੰਦੂ ਕਮਿਊਨਿਟੀ ਦੇ ਲੋਕ ਹੋਣ ਚਾਹੇ ਸਿੱਖ ਕਮਿਊਨਿਟੀ ਦੇ ਲੋਕ ਹੋਣ ਚਾਹੇ ਮੁਸਲਿਮ ਕਮਿਊਨਿਟੀ ਦੇ ਹੋਣ ਚਾਹੇ ਕ੍ਰਿਸਚਨ ਹੋਣ ਕੋਈ ਵੀ ਮਜ਼ਹਬ ਹੋਵੇ ਹਰ ਮਜ਼ਹਬ ਆਜ ਹਿੰਦੂ ਖਤਰੇ ਮੇਂ ਹੈ ਹਿੰਦੁਸਤਾਨ ਦੇ ਰਾਸ਼ਟਰਪਤੀ ਹਿੰਦੂ ਹਿੰਦੁਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਹਿੰਦੂ ਹਿੰਦੁਸਤਾਨ ਦੇ ਜਿਹੜੇ ਹੋਮ ਮਿਨਿਸਟਰ ਸਾਹਿਬ ਨੇ ਉਹ ਹਿੰਦੂ ਅਤੇ ਹਿੰਦੂ ਖਤਰੇ ਮੇਂ ਹੈ ਹਿੰਦੁਸਤਾਨ ਖਤਰੇ ਮੇਂ ਹੈ ਇਹਨਾਂ ਤੋਂ ਵੱਡਾ ਕੋਈ ਦੰਗਾਈ ਹੋ ਸਕਦਾ ਇਹ ਦੰਗਾਈ ਕਾਂਗਰਸ ਦੇ ਲੋਕਾਂ ਨੂੰ ਕਹਿ ਰਹੇ ਨੇ ਮੈਂ ਇੰਨੀ ਗੱਲ ਕਹਾਂਗਾ ਕਿ ਇਹਨਾਂ ਨੂੰ ਇਸ ਚੀਜ਼ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਵਡੇਰੀ ਉਮਰ ਦੇ ਹੋ ਔਰ ਤੁਸੀਂ ਪ੍ਰਧਾਨ ਰਹਿ ਚੁੱਕੇ ਪੰਜਾਬ ਦੇ ਗੱਲ ਕਰਨ ਤੋਂ ਪਹਿਲੇ ਸੋਚਿਆ ਕਰੋ ਵੀ ਮੈਂ ਕੀ ਗੱਲ ਕਰ ਰਿਹਾ ਦੂਸਰਾ ਬੈਂਸ ਸਾਹਿਬ ਨੇ ਕਿਹਾ ਮੈਂ ਭੰਡਾਰੀ ਸਾਹਿਬ ਨੂੰ ਠੀਕ ਸਮਝਦਾ ਮੈਂ ਕਦੀ ਵੀ ਠੀਕ ਨਹੀਂ ਸਮਝਦਾ ਇਹਨਾਂ ਨੂੰ
ਜਦੋਂ ਵੀ ਆਉਂਦੇ ਨੇ ਇਹ ਗਲਤ ਗੱਲਾਂ ਕਰਦੇ ਨੇ ਆ ਕੇ ਇਹਨਾਂ ਕੋਲ ਐਕਸਪੀਰੀਅੰਸ ਦੀ ਬੜੀ ਘਾਟ ਹੈ ਚਲੋ ਮੇਰੇ ਕੋਲ ਸਮਾਂ ਘੱਟ ਹੈ ਤੁਸੀਂ ਇਹ ਮੁੱਦੇ ਤੇ ਰਹੀਏ ਤੁਸੀਂ ਇੱਕ ਮੁੱਦੇ ਤੇ ਮੈਂ ਮੁੱਦੇ ਤੇ ਇਹ ਜਿਹੜੀ ਗੱਲ ਹੈ ਭੰਡਾਰੀ ਸਾਹਿਬ ਹਮੇਸ਼ਾ ਕਿਸਾਨਾਂ ਦੇ ਖਿਲਾਫ ਗੱਲ ਕਰਦੇ ਨੇ ਹਮੇਸ਼ਾ ਕਿਸਾਨਾਂ ਦੇ ਖਿਲਾਫ ਗੱਲ ਹਾਂਜੀ ਬੈਂਸ ਸਾਹਿਬ 30 ਸੈਕਿੰਡ ਬੈਂਸ ਇਹ ਦੰਗਾਈ ਖੁਦ ਨੇ ਇੱਕ ਮਿੰਟ ਆ ਗਿਆ ਇੱਕ ਸਵਾਲ ਬੈਂਸ ਸਾਹਿਬ ਇਹ ਵੀ ਹੈ ਕਿ ਲੋਕਤੰਤਰ ਦੀ ਖੂਬਸੂਰਤੀ ਇਹ ਹੁੰਦੀ ਹੈ ਕਿ ਤੁਸੀਂ ਲੋਕਾਂ ਦੀ ਗੱਲ ਸੁਣੋ ਲੋਕਾਂ ਦੀ ਗੱਲ ਨਹੀਂ ਸੁਣਨੀ ਘੱਟੋ ਘੱਟ ਵਿਰੋਧੀ ਧਿਰਾਂ ਦੀ ਸੁਣੋ ਔਰ ਇਹ ਹਮੇਸ਼ਾ ਹੁੰਦਾ ਕਿ ਜਿਹੜਾ ਵੀ ਮੁੱਦਾ ਹੋਵੇ ਵਿਰੋਧੀ ਧਿਰਾਂ ਨੂੰ ਇਹ ਮੌਕਾ ਹੀ ਨਾ ਦਿਓ ਗੱਲ ਕਰਨ ਦਾ ਕਿ ਇਸ ਮੁੱਦੇ 'ਤੇ ਕੋਈ ਚਰਚਾ ਨਹੀਂ ਹੋਈ ਇਸ ਮੁੱਦੇ 'ਤੇ ਕੋਈ ਗੱਲ ਨਹੀਂ ਹੋਈ ਵਿਰੋਧੀ ਧਿਰਾਂ ਨੂੰ ਸਿਫਰ ਕਰ ਦਿੱਤਾ ਜਾਂਦਾ ਲੋਕ ਸਭਾ ਰਾਜ ਸਭਾ ਦੇ ਵਿੱਚ ਚਰਚਾ ਕਰਕੇ ਕਿ ਵਿਰੋਧੀ ਧਿਰਾਂ ਦੇ ਕੋਲ ਕੋਈ ਜਵਾਬ ਹੀ ਨਾ ਹੋਵੇ ਪਰ ਤੁਹਾਨੂੰ ਨਹੀਂ ਲੱਗਦਾ ਇੱਥੇ ਤਾਂ ਵਿਰੋਧੀ ਧਿਰਾਂ ਨੂੰ ਹਥਿਆਰ ਉੱਥੇ ਦੇ ਉੱਥੇ ਹੀ ਦੇ ਦਿੱਤੇ ਕਿ ਤੁਸੀਂ ਇਸ ਮੁੱਦੇ 'ਤੇ ਚਰਚਾ ਕਰਦੇ ਹੀ ਰਹੋ देखो बल्ली साहब दी गल्लां दा जवाब देने दी मैं लोड़ नहीं समझदा लेकिन जिहड़ी गल अपने असली गल ते गल आपां कर रहे हैं हिंदुस्तान दा जिहड़ा कल्चर है जिहदी कि भारतीय जनता पार्टी बहुत ज़्यादा गल करदी है वो हिंदुस्तान दा कल्चर की है जे आपां इन्हां दी बोली ही बोलीए तां रामराज रामराज दी सब तो वड्डी खूबसूरती कि कोट की जाती है कि ये जाणदे होए कि सीता माता जी पावन पवित्र ने गंगा जल की तरह यह जानते हुए कि वह किन्ने मतलब पूजनीक ने सारा कुछ जानते हुए सिर्फ एक बंदे दे सिर्फ जनता दे मतलब एक आवाज़ आने उन्होंने अगर एक इदा का अनप्रेजेंट फैसला लिया जिसके करके कई लोग अजय उन्होंने कई बार उन्होंने इस तरह के रिमार्क सुनने पैंते हैं जिहड़े कि रामचंद्र जी की शोभा के उल्ट होंगे ने लेकिन मतलब उस बंदे का कैरेक्टर देखो सी भी उस बंदे की डेमोक्रेटिक कैरेक्टर जिहड़ा कि उन्हें लोगों की आवाज़ सुनी और अपनी परसनल लाइफ बारे कि फैसला लिया वो लोगों की आवाज़ सी दूसरा साढ़े इतने अशोका द ग्रेट जिन्हों आप कहने उन्होंने जो कलिंगा की जंग लड़ी है उस तो बाद सिर्फ पांच बंदे ने उन्होंने कहा कि इस तरह की क्रूरता इस तरह का जुल्म तो उस बंदे ने मुड़ के अहिंसा का राह फड़ लिया महाराजा रणजीत सिंह जिहड़े कि लोगों के विच जा के लोगों दी पंडा चकते होंदे सीगे ये देखो जे महाराजा च इस देश के महाराजा च एक डेमोक्रेसी लिए रिस्पैक्ट सी तो जिहड़े लोग इस देश की कल्चर की गल करते जिहड़े रामराज की गल करते हैं वो रामचंद्र जी तो कुछ सीख लैण कि लोगों की आवाज़ की मायना हुंदा एक तो यह चीज़ दूसरी चीज़ मैं समझदा जिहड़ा पार्लीमेंट की गल है जी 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 पार्लीमेंट च गल करते हैं कि जी अपोजिशन ने आ किया मैं कहना चलो किया तुसीं कहिंदे हो गलत मैं कहना चलो गलत लेकिन उन्होंने रोकने का तरीका की सीगा कि मंग की सी मंग की सी अपोजिशन की अपोजिशन की मंग सी भी जिहड़े इशू के उत्ते किसान गल कर रहे हैं ये उत्ते गल की जाए गल करन तो भी इनकार है मतलब तुसी डिस्कशन ही करनी है ना किसे पासे तो आओगे ना तुसी ठीक है मेरे को 30 सेकंड है मनजीत सिंह राय साहब तुसी भी अपनी अलग तो संसद लाई सी तुहाडे संसद विच की विचार वटांदरा होया की तुहाडा फैसला की रणनीति है हुण अगे तुहानू कोई चांसेस नज़र आ रहे ने पंजाब दे विच इलैक्शन भी सिर ते खड़े ने सारी दुनिया का ध्यान तुहाडे अंदोलन ते टिकिया होया और ये भी इस दे विच भी कोई अतकथनी नहीं है पंजाब की सारी सियासत भी तुहाडे अंदोलन ते टिकी हुई है जो भी फैसला होएगा उस तो बाद ही कुछ होना है तो नहीं होना की तुसी सोचा हुण अगे तुसी करना की है हरप्रीत जी पहली गल तो संसद साड़ी जिन्ने दिन चली आ बड़ी अच्छी चली 13 दिन संसद चली आ और बड़ी वधिया चली आ और उहदे विच असी सारे कानून अपने वालों असी रद्द किए ने असी तो बेभरोसगी लिया के प्रस्ताव असी तो सरकार भी तोड़ी है सीधी गल असी क्या भी सरकार काबल नहीं सत्ता ते रहण नरेंद्र मोदी सरकार जिहड़ी है ये काबल नहीं क्योंकि इन्हें किसी वर्ग की गल नहीं सुनी किसी वर्ग ने कोई चंगा काम नहीं किया दूजी गल आने वाले समय के जरा है वह असी हूँ बैठ के अपनी संयुक्ति साड़ी मीटिंग है 13 की वो विचार चर्चा करा आने वाले एक्शन किहोजे हो गए तो जी तुम गल कर रहे हो इलैक्शन की 2022 की क्योंकि पंजाब ऑलरेडी लोगों को पता ही है कि बीजेपी को बिल्कुल असी समाजिक बहिष्कार किया होया पिंड नहीं जा सकते बिल्कुल सत्ता च नहीं आएंगे ये क्लीयर कट है इन्हों जमानत जब्त हो जो खड़े करे तो यह क्योंकि पिंड च बढ़ नहीं सकन पर असी साडा मिशन है यूपी और उत्तराखंड असी जिथे इन्हों सरकारां हैगियां ने यूपी जिहड़ी सरकार बहुत हिंड मारदे आए अज उह सरकार तो भी लोग तरह तरह कर रहे ने दुखी होए ने अज उहनां लोकां नूं अवेयर करांगे और उत्थों भी इन्हां नूं पजावांगे क्योंकि जिहड़ी केंद्र सरकार है उहदे विच वड्डा रोल अदा यूपी करदी क्योंकि 80 सीटां ने उत्थों इस करके इन्हां दा असी हुण मन बना लिया जी इन्हों का जिम्मे रिक्वेस्ट कह जी कहते हैं ना इन्हों का हम हौली हौली इलाज होगा बीजेपी का बिल्कुल सुखाया कर देंगे पूरे ठीक है चलो मेरे को समय घट है जी कोई मतलब है
कि मैं समझदा अजे भी जिहड़ा ना देखो संभलन का मौका है, मैं अजे भी समझदा कि प्राइम मिनिस्टर साहब नूं ये चाहिदा कि ये जो हो गया आगे संभल चलो नंद लाला जो बीती सौ बीती पार्लीमेंट का एक सैशन बुलाओ जिहड़ा केवल तो केवल किसानी मुद्दों उत्ते और उहदे ते जिहड़े कानून जिहड़े इन्हां नूं रद्द करन बारे जिहड़ा प्रॉपर डिस्कशन होवे सारा कुछ होवे और केवल तो केवल किसानी मुद्दे उत्ते पार्लीमेंट सैशन। ठीक है, बहुत बहुत धन्यवाद सारे मेहमानों का इस पूरी विचार चर्चा के लिए। एक कोट याद आ गया सी, दरवेशां नूं लोड़ीए रुखां जिही जिरांद, जिहड़े दरवेश हुंदे ने उन्हां नूं रुखां जिही जिरांद होनी चाहीदी है कि कोई भी आके थोड़े तो कुछ भी मंग ले तां एक रुख की तरह उन्हूं सब कुछ दे दिए, जिद ते ना अड़ीए ना उहदा कोई नुकसान करिए, अजिहे दरवेशां की लोड़ हैगी है। जदों भी एक प्रधानमंत्री एक प्रधान सेवक जिन्हों कहा जाता है वो एक दरवेश की तरह होना चाहिए, उस दरवेश की नज़र उसकी जनता सब कुछ होती है पर इतने फिलहाल पुट्ठा नज़र आ रहा। देश दुनिया की बाकी खबरों बने रहो पीटीसी न्यूज़ के साथ। धन्यवाद। Presented by KEI Wires and Cables, हर टेंशन सहे चलती रहे।